जस्टिस देख रहे हो तुम मैं के पी सिंह टू द पॉइंट में सब का स्वागत करता है। पंजाब कांग्रेस के कलेष वाधा जा रहा है तो कांग्रेस है इस पेल परिवारक मुद्दा दस दी सी हूँ परिवार का मुद्दा सड़कों पर आ गया तो सड़कों तो यह मामला दिल्ली तक पहुँच गया हाईकमान को पहले ही पहुँचा हुआ पता नहीं हाईकमान की थापड़ी हैगी पिछे नहीं पता है कांग्रेस तो कुछ होर दसती है पर फोन कॉल आने शुरू हो गया है फोन कॉल के नाल की कांग्रेस कंट्रोल की जा सकती पंजाब सवाल यह भी है कि कैप्टन अमरिंदर सिंह हाईकमान की मानते सवाल यह भी है प्रगट सिंह के मामले पर चरणजीत सिंह चन्नी सुखजिंदर सिंह रंधावा प्रताप सिंह बाजवा नवजोत सिंह सिद्धू किस तरीके बोल रहे हैं किस तरीके अटैक कर रहे हैं सारे सवाल है पर सवालों के विचाले एक सवाल मूल सवाल असं भुलते पे हैं वो असं भुलते पे हैं बेअदबी के मुद्दे की जांच की गल हो रही थी विजिलेंस की जांच तक मुद्दा क्यों पहुँच गया यह भी कहा जा रहा है कि अफवाह ने जी ये कुछ नहीं है गा ये सारे सवाल है पर असल सवाल पंजाब का है पंजाब कित्थे है पंजाब की गल क्यों नहीं कर रहे असं कुछ सवाल पूछांगे पंजाब कमसान की कर रही है कांग्रेस हाईकमान डिबेट शुरू करने तो पहले सुन लिए कैप्टन अमरिंदर सिंह के विरुद्ध जिहड़े बाकी सुरां वाले वो कह की रहे ते जिस वेले उन्होंने ये शब्द लाया सी कुत्ता राज बहालीए फिर चक्की चट्टे तो मेरा ख्याल है कि कोई जमीर वाला आदमी उहदे तो बाद मूंह दिखाउण जोगा नहीं रहिंदा कि जिस तरह गुरु साहब ने वख-वख तरीके नाल तुलना की उस शब्द के विच ते मन नूं ठेस जरूर पहुँचती है अज जिस वेले हाई कोर्ट ने इन्हां चीज़ां नूं रिजेक्ट कर दिता तो उहदे विच जिहड़ी कैबिनेट दे विच गल्लां होईआं जां जो सी एम साहब ने गल कीती उह मन नूं ठेस वी लगी और उहदे बाद इस चीज़ नूं रोकण दी बजाए इस चीज़ नूं वधाउण दी कोशिश कीती जा रही है अज सानूं कोई पुछदा तुहाडी गिणती किन्नी आ तुसीं किन्ने जाणे हो ਤੁਸੀਂ ਪ੍ਰੈਸ ਵਾਲੇ ਇਹੋ ਹੀ ਕਰਦੇ ਹੋ ਇੱਕ ਤੁਹਾਨੂੰ ਮੈਂ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਗੁਰੂ ਸਾਹਿਬ ਨੇ ਇੱਕੋ ਹੀ ਗੱਲ ਕਹੀ ਸੀ 1.25 ਲੱਖ ਸੀ ਇੱਕ ਲੜਾਉ ਤੇ ਜੇ ਇੱਕ ਵੀ ਰਹਿ ਜਾਗੇ ਗੁਰੂ ਲਈ ਲੜਦੇ ਰਵਾਂਗੇ ਨਹੀਂ ਮੈਂ ਤਾਂ ਕੱਲ ਕਾ ਕਹਾ ਹੋਇਆ ਕਿ ਮੈਂ ਕੰਡੈਮ ਕਰਤਾ ਹੂੰ ਜਿਸਨੇ ਵੀ ਇਹ ਕਾਮ ਜੋ ਧਮਕੀ ਜਿਸਨੇ ਵੀ ਦੀ ਹੈ ਮੈਂ ਤਾਂ ਕੱਲ ਕੈਮਰਾ ਪਰ ਕਹਾ ਕਿ ਚੀਫ ਮਿਨਿਸਟਰ ਪੰਜਾਬ ਉਹ ਖੁਦ ਆਉਣਾ ਚਾਹੀਏ ਉਨਕੋ ਕਿਸੇ ਕੋ ਇਧਰ किसी और को किसी की ड्यूटी नहीं लगानी चाहिए खुद उनको क्योंकि उनके खुद के एडवाइज़र ने धमकी दी है तो ये तो एक बहुत सीरियस मैटर है चीफ मिनिस्टर को खुद क्लैरिफिकेशन देनी चाहिए 24 घंटे हो गए चीफ मिनिस्टर ऑफिस से कोई क्लैरिफिकेशन नहीं आई ਆਪਾਂ ਨੋਰਮਲ ਸਰਕਮਸਟਾਂਸਸ 'ਚ ਗੱਲ ਕਰੀਏ ਕਿਉਂਕਿ ਆਹ ਜਿਹੜੀ ਗੱਲ ਹੈਗੀ ਆ ਮੈਨੂੰ ਤਾਂ ਇਹ ਠੀਕ ਨਹੀਂ ਲੱਗਦੀ ਕਿਉਂਕਿ ਜਿਹੜੀ ਅਸੀਂ ਬੇਸਿਕਲੀ ਲੜਾਈ ਕੋਈ ਨਹੀਂ ਹੈਗੀ ਲੜਾਈ ਕਾਂਗਰਸ ਦੀ ਇੰਟਰਨਲ ਕੋਈ ਕਿਸੇ ਕਿਸਮ ਦੀ ਤੁਸੀਂ ਕਹੋਗੇ ਜੀ ਦੋ ਫਾੜ ਹੋ ਗਈ ਜੀ ਇੱਦਾਂ ਹੋ ਗਈ ਜੀ ਇੱਦਾਂ ਹੋ ਗਈ ਜੀ ਨਾ ਕਿਸੇ ਨੂੰ ਲਾਉਣ ਦੀ ਲੜਾਈ ਹੈਗੀ ਆ ਲੜਾਈ ਤਾਂ ਇਹ ਆ ਬੇਸਿਕਲੀ ਵੀ ਆਪਾਂ ਜਿਹੜੀਆਂ ਚੀਜ਼ਾਂ ਕਰਨੀਆਂ ਚਾਹੁੰਦੇ ਸੀ ਜਿੱਧਰ ਨੂੰ ਸਾਨੂੰ એનર્ਜੀ ਲਾਉਣੀ ਚਾਹੀਦੀ ਸੀ ਪੋਜ਼ਿਟਿਵ ਅਸੀਂ ਉਹ ਲਾਉਣ ਦੀ ਬਜਾਏ ਅਸੀਂ 네ਗੇਟਿਵ ਪਾਸੇ ਨੂੰ ਲਾਉਣ ਲੱਗ ਪਏ ਗਲਤ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਏਜੰਸੀਆਂ ਦੀ ਦੁਰਵਰਤੋਂ ਸ਼ੁਰੂ ਹੋ ਗਈ ਤੁਹਾਨੂੰ ਲੱਗਦਾ ਏਜੰਸੀਆਂ ਦੀ ਦੁਰਵਰਤੋਂ ਪੰਜਾਬ ਦੇ ਵੀ ਸ਼ੁਰੂ ਹੋ ਗਈ ਯਾਰ ਇਹ ਤਾਂ ਬੇਸਿਕਲੀ 1978 ਤੋਂ ਹੀ ਹੁੰਦੀ ਆਈ ਆ मैं तो कहना कि पोलिटिकल बंदियां नूं अक्रॉस द पार्टी लाइन जिहड़ियां ये अथॉरिटीज़ आ इन्हां दी जिहड़ी अथॉरिटी आ उहनूं किते ना किते कमजोर नहीं करना ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਜਿਹੜਾ ਅਸੀਂ ਪੁੱਛਾਂਗੇ ਵੱਡਾ ਸਵਾਲ ਅਸੀਂ ਇਹ ਪੁੱਛਾਂਗੇ ਪੰਜਾਬ 'ਚ ਕਾਂਗਰਸ ਹਾਈਕਮਾਨ ਦੀ ਫੋਨ ਕਾਲ ਦਾ ਕਿੰਨਾ ਅਸਰ ਹੁੰਦਾ ਹੈ ਬਹੁਤ ਮਹੱਤਵਪੂਰਨ ਸਵਾਲ ਹੈ ਅਤੇ ਇਸ ਸਵਾਲ 'ਤੇ ਬਹਿਸ ਹੋਵੇਗੀ ਪੈਨਲ ਸਾਡਾ ਮੌਜੂਦ ਹੋਣਾ ਤੁਹਾਡਾ ਤਾਰਫ ਕਰਾ ਰਿਹਾ ਫਟਾਫਟ ਅਤੇ ਉਸ ਤੋਂ ਬਾਅਦ ਡਿਬੇਟ ਸ਼ੁਰੂ ਕਰਦੇ ਹਾਂ ਪ੍ਰਿਤਪਾਲ ਸਿੰਘ ਬਲੀਵਾਲ ਇਹ ਕਾਂਗਰਸ ਸਪੋਕਸਪਰਸਨ ਹੈ ਇਹਨਾਂ ਲਈ ਡਿਬੇਟ ਬੜੀ ਔਖੀ ਹੋ ਸਕਦੀ ਹੈ ਪਰ ਕਾਂਗਰਸ ਦੇ ਬਹੁਤੇ ਬੁਲਾਰੇ ਆ ਜਿਹੜੇ ਡਿਬੇਟ ਤੋਂ ਭੱਜ ਗਏ ਆ ਪਰ ਬਲੀਵਾਲ ਜੀ ਆਏ ਤੁਹਾਡਾ ਬਹੁਤ ਸਵਾਗਤ ਕਰਦੇ ਬਲੀਵਾਲ ਜੀ ਵਰਸਾ ਸਿੰਘ ਬਲਟੂਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਆਗੂ ਨੇ ਅਤੇ ਵਰਸਾ ਸਿੰਘ ਬਲਟੂਆ ਹਰਿਆ ਦਾ ਜਿਹੜਾ ਪਿਛੋਕੜ ਹੈਗਾ ਉਹ ਪੂਰਾ ਅਕਾਲੀ ਸਿਆਸਤ ਨਾਲ ਜੁੜਿਆ ਰਿਹਾ ਅਤੇ ਸਾਬਕਾ ਮੁੱਖ ਪਾਰਲੀਮਾਨੀ ਸਕੱਤਰ ਰਹੇ ਵਰਸਾ ਸਿੰਘ ਬਲਟੂਆ ਅਤੇ ਅਕਾਲੀ ਦਲ ਦੀ ਗੱਲ ਬੜੀ ਠੋਕ ਵਜਾ ਕੇ ਰੱਖਦੇ ਆ ਪਰ ਹੁਣ ਅਕਾਲੀ ਦਲ ਇਸ ਪੂਰੇ ਮੁੱਦੇ 'ਤੇ ਕਿਹੜੀ ਪਾਰਟੀ ਲਾਈਨ ਨੂੰ ਡਿਫੈਂਡ ਕਰ ਰਿਹਾ ਜਾਂ ਕਿਹੜੀ ਪਾਰਟੀ ਲਾਈਨ ਦੀ ਜਿਹੜੀ ਕਾਂਗਰਸ ਹੈ ਉਸ ਦੇ ਉੱਤੇ ਉਸ 'ਤੇ ਅਟੈਕ ਕਰਦਾ ਪਿਆ ਬਲਟੂਆ ਸਾਹਿਬ ਸਮਝਣ ਦੀ ਕੋਸ਼ਿਸ਼ ਕਰੇ ਬਲਟੂਆ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਸਰ ਥੈਂਕ ਯੂ ਗੁਰਪ੍ਰੀਤ ਸਿੰਘ ਬੁੱਗੀਪੁਰਾ ਇਹ ਪੇਸ਼ੇ ਤੋਂ ਵਕੀਲ ਨੇ ਅਤੇ ਆਮ ਆਦਮੀ ਪਾਰਟੀ ਸਪੋਕਸਪਰਸਨ ਹੈ ਬਹੁਤ ਹੀ ਸੀਨੀਅਰ ਨੇ ਸਿੱਖ ਮੁੱਦਿਆਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਰੱਖਦੇ ਆ ਸਿਆਸਤ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਰੱਖਦੇ ਆ ਅਤੇ ਮੋਗਾ ਇਲਾਕੇ ਨਾਲ ਸੰਬੰਧ ਰੱਖਦੇ ਆ ਜਿਸ ਨੂੰ ਪੰਜਾਬ ਦਾ ਪੋਲੀਟੀਕਲ ਗੇਟ ਕਿਹਾ ਜਾਂਦਾ ਅਤੇ ਬੁੱਗੀਪੁਰਾ ਜੀ ਤੁਹਾਡਾ ਬਹੁਤ ਸਵਾਗਤ ਹੈ ਸਰ ਪ੍ਰੋਫੈਸਰ ਪਰਮਿੰਦਰ ਸਿੰਘ ਭੋਗਲ ਇਹ ਪੋਲੀਟੀਕਲ ਐਨਲਿਸਟ ਨੇ ਅਤੇ ਭੋਗਲ ਸਾਹਿਬ ਰਾਜਨੀਤੀ ਸ਼ਾਸਤਰ ਦੇ ਵਿਦਿਆਰਥੀ ਤਿਆਰ ਕਰਦੇ ਆ ਰਾਜਨੀਤੀ ਬਾਰੇ ਉਹਨਾਂ ਨੂੰ ਖੁਦ ਪਤਾ ਹੈਗਾ ਅਤੇ ਜੀ ਐਨ ਯੂ ਦੇ ਪਾਸ ਆਊਟ ਹੈ ਅਤੇ ਇਹਨਾਂ ਨੂੰ ਉੱਥੋਂ ਦਾ ਜਿਹੜਾ ਵਿਸ਼ਾ ਹੈਗਾ
वह इतने किन्ना फिट बैठता है उस विषय के मुताबिक सियासत किन्नी चलती है समझने की कोशिश करांगे। पोगल साहब तुहाडा बहुत स्वागत है सर। थैंक यू केपी जी। सब तो पहला सत श्री अकाल जी सब तो पहला सवाल बलीवाल जी तुहानू करना चाहूंगा। बलीवाल जी, कैप्टन अमरिंदर सिंह खामोश क्यों? कैप्टन अमरिंदर सिंह खामोश कोई नहीं है। कैप्टन अमरिंदर सिंह अज भी दिखे ने। अज साडे अभियान चलाया गया पिंड पिंड जाके कोरोना वैक्सीन ते बाकी चीजें ते देख रहे ने, देखदे ना पंचायतां दी गल हो रही ना जिहड़ी घरे पंचायत बैठे हुंदी गल करदे पे। तुसीं कह रहे हो खामोश क्यों ने, खामोश किथे दिखदे पे यार आगू साहबान है उन्होंने गल रखी आपकी मुख्यमंत्री साहब को पहुंची जाखड़ साहब ने रखी। गल ये गुरु साहब की बेअदबी हुई है, बेअदबी तो बाद कोटकपुरा गोलीकांड बाकी चीजा सारिया चीजा के उपर गल चलती पई है। गल उतों निकल के आई तो उस चीज़ के उपर अगर 6 महीने का टाइम पाया तो मुख्यमंत्री दफ्तर ने यह भी क्लीयर किया कि वह 2 महीनों भी कंप्लीट हो सकती है। तो आ 2 दिन पहला जिहड़े कुछ दोषी सीगे उन्हां ते सिट ने कारवाई भी करती ते बाकी सीटां भी एक्शन दे विच लगियां होईयां ने। पहलां ही फड़े सी बलीवाल जी, पहलां ही फड़े सी ओ। नहीं देखो फड़े सी, जो एक्शन हो रहा एक्शन दा रिजल्ट है ते यही नवजोत सिंह सिद्धू कह रहे ने। बलीवाल जी इह तां लोग पता ही कह रहे, मैं तां लोकां दी गल करदा। बलीवाल जी तुसीं सारे पोलीटिशियन हो, तुसीं सारी आपदी गल रखो। लोग कहिंदे आ लोक दिखावा, थोड़े दिन लई खबरां दीआं सुरखियां आउंगे तुसीं उदों फिर चुप। मैं कह रहा जी जे एक्शन हो रहा तो एक्शन आने वाले दिनों दिखूगा भी। हुण गल ये है कि नवजोत सिंह सिद्धू जी गल कर रहे सी या बाकी लोग गल कर रहे ने, वो एक्शन कराने की गल कर रहे, करनी भी चाहिए है। जे डिले हो रहा है तो डिले नूं अगर जस्टिफाई असीं भी नहीं कह रहे, पर मुख्यमंत्री साहब इस चीज़ पर बजिद ने, बाकी सारे बंदे जिद ने। साडे अंदर आ डेमोक्रेसी आ पार्टी दे, इस पार्टी दे विच अगर आवाज चक्की गई है जे डिले हो रहा, ये तो नहीं रहा कि अकाली दल वांगू गुंगे बहरे बह के बैठे रहे पार्टी दे विच। सो उस करके गल्लां हो रही ने ते गल्लां दा जवाब भी मिल रहा है। मैं हाईकमान वाला जवाब भी तौर पर लैना, बाद च लैना। विशेष वल्टोआ, 5 मंत्री 7 विधायक कट्ठे मीटिंग करते पे आ, इन्हां कांग्रेस नूं कोई नुकसान तो नहीं? देखो केपी जी, सब तो पहली तो गल है कि जे ते पंजाब दी सरकार ट्वीट करन वास्ते बनाई है, धमकी धमकी खेडन वास्ते बनाई है, किसी नूं डराउण वास्ते, किसी नूं धमकाउण वास्ते, किसी नूं थले लाउण वास्ते बनाई है, ते फिर तो बड़ा वड्डा आपां कह सकदे कि पंजाब दी बदकिस्मती है। और सरकारां लोकी चुनदे ने जां सरकारां बणदियां ने लोकां दे मसलियां नूं हल करन वास्ते, लोकां दीआं तकलीफां नूं दूर करन वास्ते, लोकां नाल कीते होए वादिआं नूं पूरिआं करन वास्ते। अज करोना महामारी चल रही है, पिंडां दे विच पंजाब दे अंदर लाशां दे ढेर लग रहे ने, उस पासे गंभीर होण दी बजाए कोई उहदे बारे नीति बनाउण दी बजाए, उहदे बारे यतन करन दी बजाए, उहदे बारे अगे हो के अगवाई करन दी बजाए, जिस तरीके नाल कांग्रेस पार्टी के आगू साहबान छित्री दाल वंड रहे आ, एक दूजे दे सिर ते सवाह पा रहे आ, ते उहनूं पंजाब दी बदकिस्मती कहा जा सकदा। हाँ जे इहदे नाल कीतिया, इस तरह कीतिया जिस तरह कांग्रेस पार्टी के मंत्री साहबान कर रहे ने जां मुख्यमंत्री कर रहे ने, ते जे इहदे नाल कुछ सौरदा आ ते इह व्याख्या कर देण। अमरिंदर सिंह दी सरकार बनी सी बड़े वड्डे वादे करके आई सी, और बड़िया वड्डिया वड्डिया गल्लां करके आई सी, और जिन्होंने लोकां ते असर भी कीता, ते खास करके जिहड़े गुटका साहब मत्थे नूं ला के सौं खाधी सी, तो लोकां नूं ठग लिया, लोकी ठगे गए, लोकी एक तरह गहने पै गए कि यार कैप्टन अमरिंदर सिंह ने सहु खाली है, ते उसके बावजूद लोगों ने तुहाडे ते भरोसा किया, भरोसा करके तुहाडी सरकार बनाई, ते सरकार बनाउण तो बाद जिस तरह दी तुसी खेडा खेडण डे जे, इह ते हुण इह आ भी जो नजर आ रहा है कि जिहड़ियां सरकार दीआं नाकामियां ने, सरकार दीआं नलायकियां ने, सरकार दा फेलर है, ਉਹ ਸਾਰੇ ਦਾ ਸਾਰਾ ਕਿਸੇ ਨਾ ਕਿਸੇ ਰੂਪ 'ਚ ਸਾਰੇ ਆਗੂ ਸਾਹਿਬਾਨ ਕੈਪਟਨ ਅਮਰਿੰਦਰ ਸਿੰਘ ਦੇ ਸਿਰ ਥੋਪ ਕੇ ਆਪ ਸੁਰਖਰੂ ਹੋ ਕੇ ਲੋਕਾਂ ਵਿੱਚ ਸੱਚਾ ਹੋਣਾ ਚਾਹੁੰਦੇ ਨੇ, ਪਰ ਲੋਕਾਂ ਨੂੰ ਪਤਾ ਹੈ ਹੁਣ ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟਾ ਕਾਂਗਰਸੀ ਹੈ, ਕਿਸੇ ਨੂੰ ਵੀ ਲੋਕਾਂ ਨੇ ਬਖਸ਼ਣਾ ਨਹੀਂ, ਹਰੇਕ ਨੂੰ ਪਟਾਰੇ 'ਚ ਖੜਾ ਕਰਨਾ। ਠੀਕ ਠੀਕ ਹੈ ਬੁਗੀਪੁਰਾ ਜੀ, ਸਰ ਤੁਹਾਡਾ ਇਹਨਾਂ ਤੇ ਟੇਕ ਕੀ ਹੈਗਾ? ਤੁਸੀਂ ਵਾਰ-ਵਾਰ ਇੱਕੋ ਗੱਲ ਕਹਿੰਦੇ ਹੋ, ਰਲ ਕੇ ਮੈਚ ਖੇਡਦੇ ਪਏ ਆ। ਬਲਟੋਆ ਸਾਹਿਬ ਕਹਿੰਦੇ ਆ ਕਿ ਇਹ ਕੈਪਟਨ ਅਮਰਿੰਦਰ ਸਿੰਘ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਭਾਈ ਤੁਸੀਂ ਕੰਮ ਨਹੀਂ ਕੀਤੇ, ਲੋਕਾਂ ਦੀ ਵਿਚਾਰੀ ਜਾਉਂਗੇ ਕਿਵੇਂ? ਸਾਰੇ ਆਪਦੀ ਆਪਦੀ ਕੁਰਸੀ ਬਚਾਉਣ ਲਈ ਲੱਗੇ ਹੋਏ ਆ, ਪੰਜਾਬ ਦਾ ਕੋਈ ਨਹੀਂ ਸੋਚਦਾ ਪਿਆ। ਬੁਗੀਪੁਰਾ ਜੀ,
सर गल ये है भी ये दो रवायती पार्टियां कांग्रेस हो गई अकाली हो गए अकाली ते बीजेपी पहले तो कट्ठे भी सी हुण भी ये कट्ठे ही ने तो फर्क नहीं है चलो मजबूरी बस इन्होंने बाहर आना पै गया उतो लोग दिखावा करने लई है तो कट्ठे ही है जिहड़ी गल है इन्हां दे विच पावर टसल चल रही है कोई नवी नहीं चल रही हुण सवाल यह है उन्हां दा भी करो ते मरो वाली गल आ गई नवजोत सिंह सिद्धू उन्हां दी उन्हां दे जिहड़े कोई 12 ने जिहड़े हैगे आ उह कैप्टन अमरिंदर सिंह दा एक काम करन दा जिहड़ा तरीका है ਉਹ ਇਹ ਉਹ ਤਾਂ ਇੱਕ ਯੂ ਨੋ ਐਕਸਪੋਜ਼ ਹੋ ਗਿਆ ਵੀ ਜਾਂ ਤਾਂ ਯੂ ਫਾਲ ਇਨ ਮਾਈ ਲਾਈਨ ਮੇਰੇ ਹਿਸਾਬ ਨਾਲ ਚੱਲੋ ਭਾਵੇਂ ਕਰਪਸ਼ਨ ਕਰੋ ਜਾਂ ਨਾ ਕਰੋ ਪਰ ਜੇ ਤੁਸੀਂ ਮੇਰੇ ਤੋਂ ਬਾਹਰ ਜਾਓਗੇ ਤਾਂ ਵਿਜੀਲੈਂਸ ਤੁਹਾਡੇ ਉੱਤੇ ਖੜੀ ਹੈ ਪੰਜਾਬ ਦੇ ਮਸਲਿਆਂ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਆਹ ਜਿਹੜਾ ਜੋ ਡਰਾਮਾ ਚੱਲ ਰਿਹਾ ਇਹਨਾਂ ਦਾ ਇਹਨਾਂ ਦੀ ਆਪਸ ਦੇ ਵਿੱਚ ਪਾਰਟੀ ਦੀ ਸਟਰਗਲ ਹੈ ਕਿਉਂਕਿ ਨੈਕਸਟ ਇਲੈਕਸ਼ਨਸ ਦੇ ਵਿੱਚ ਜਾਣਾ ਹੈ ਉਹ ਇਹਨਾਂ ਨੂੰ ਪਤਾ ਕਾਂਗਰਸੀਆਂ ਨੂੰ ਵੀ ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹਾਂ ਕਿਸੇ ਮੁੱਦੇ ਤੇ ਅਸੀਂ ਕੁਛ ਡਿਲੀਵਰ ਨਹੀਂ ਕੀਤਾ ਇਸ ਲਈ ਇਹ ਜਿਹੜੇ 12 ਬੈਠੇ ਨੇ ਇਹ ਵੀ 12 ਆਪਦੀ ਲੋੜ ਤੋਂ ਬੈਠੇ ਆ ਇਹਨਾਂ ਨੂੰ ਕੋਈ ਕਿਸੇ ਮੁੱਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਇਹਨਾਂ 12 ਚੋਂ ਬੁਗੀਪੁਰਾ ਜੀ ਇਹਨਾਂ 12 ਚੋਂ ਕੋਈ ਕਵੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ ਫਿਰ ਠੀਕ ਹੈ ਸਰ ਨਹੀਂ ਸਰ ਉਹ ਤਾਂ ਪਾਰਟੀ ਦੀ ਹਾਈ ਕਮਾਂਡ ਦੇਖੂਗੀ ਇਹ ਵੀ ਕਿਹਨੇ ਸਾਡੇ ਸਰ ਇੱਥੇ ਵੀ ਹਾਈ ਕਮਾਂਡ ਦੇਖਦੀ ਪਈ ਹੈ ਨਾ ਇੱਥੇ ਵੀ ਹਾਈ ਕਮਾਂਡ ਦੇਖਦੀ ਬੁਗੀਪੁਰਾ ਜੀ ਤੁਸੀਂ ਸਟੈਂਡ ਕਿਉਂ ਨਹੀਂ ਕਲੀਅਰ ਕਰਦੇ ਇਹਨਾਂ 12 ਚੋਂ ਕੋਈ ਆਮ ਆਦਮੀ ਪਾਰਟੀ ਚ ਆ ਜਾਵੇ ਫਿਰ ਠੀਕ ਹੈ ਵਿਜੀਲੈਂਸ ਸਵਾਲ ਕੀ ਕੈਪਟਨ ਅਮਰਿੰਦਰ ਸਿੰਘ ਮੰਨਦੇ ਆ ਸਵਾਲ ਇਹੀ ਹੈ ਵਾਪਸ ਆ ਰਿਹਾ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਤੇ ਵੱਡਾ ਸਵਾਲ ਇੱਕੋ ਪੁੱਛਣੇ ਪੰਜਾਬ 'ਚ ਕਾਂਗਰਸ ਹਾਈ ਕਮਾਨ ਦੀ ਫੋਨ ਕਾਲ ਦਾ ਕਿੰਨਾ ਅਸਰ ਹੁੰਦਾ ਭੁੱਗਲ ਸਾਹਿਬ ਸਵਾਲ ਬੜਾ ਸਧਾਰਨ ਹੈ ਸਰ ਤੁਹਾਡੇ ਲਈ ਵੈਸੇ ਮੈਂ ਕਈ ਵਾਰੀ ਤੁਹਾਨੂੰ ਔਖੇ ਸਵਾਲ ਵੀ ਕਰ ਲੈਣਾ ਭੁੱਗਲ ਸਾਹਿਬ ਸਵਾਲ ਇਹ ਹੈ ਸਰ ਇਹ ਫੋਨ ਕਾਲ 'ਤੇ ਬੜੀ ਕਨਫਿਊਜ਼ਨ ਹੈ ਸਰ ਮੈਨੂੰ ਪਹਿਲਾਂ ਤਾਂ ਇਹ ਕਹਿ ਰਿਹਾ ਕੈਪਟਨ ਅਮਰਿੰਦਰ ਸਿੰਘ ਹਾਈ ਕਮਾਨ ਦੀ ਮੰਨਦੇ ਹੀ ਨਹੀਂ ਹੁਣ ਫੋਨ ਕਾਲ ਜ਼ਰੀਏ ਉੱਥੋਂ ਮਿਸ਼ਨ ਰਾਵਤ ਜਿਹੜਾ ਇੱਕ ਵਾਰ ਫਿਰ ਫਲੋਟ ਕੀਤਾ ਜਾ ਰਿਹਾ ਸਰ ਇਹ ਫੋਨ ਕਾਲ ਨਾਲ ਕੰਟਰੋਲ ਕੀਤਾ ਜਾ ਰਿਹਾ ਜਾਂ ਦੱਸਿਆ ਜਾ ਰਿਹਾ ਵੀ ਪਾਪਾ ਆਊਟ ਆਫ ਕੰਟਰੋਲ ਕਿੰਨਾ ਕੁ ਹੋਣਾ ਦੇਖੋ ਇਹ ਫੋਨ ਕਾਲ ਜਿਹੜੀ ਹੈ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ ਜਾਂ ਜਿਸ ਤਰ੍ਹਾਂ ਦਾ ਮੇਰਾ ਐਨਾਲਿਸਿਸ ਹੈ ਇਸ 'ਤੇ ਇਹ ਇੱਕ ਉਹਨਾਂ ਨੇ ਖਾਨਾ ਪੂਰੀ ਕੀਤੀ ਹੈ ਰਾਵਤ ਸਾਹਿਬ ਨੇ ਬਤੌਰ ਪੰਜਾਬ ਦੇ ਇੰਚਾਰਜ ਦੇ ਲੇਕਿਨ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਕੁਛ ਹੋਰ ਹੈਗੀ ਹੈ ਇਸ ਵੇਲੇ ਕਾਂਗਰਸ ਦੇ ਵਿੱਚ ਬੜਾ ਜ਼ਬਰਦਸਤ ਜਿਹੜਾ ਹੈਗਾ ਉਹ ਲੀਡਰਸ਼ਿਪ ਦਾ ਜਿਹੜਾ ਚੈਲੰਜ ਹੋਇਆ ਹੋਇਆ ਹੈ ਔਰ ਸਾਰੇ ਸਾਡੇ ਸਾਥੀਆਂ ਨੂੰ ਪਤਾ ਹੈ ਸਾਡੇ ਦਰਸ਼ਕਾਂ ਨੂੰ ਪਤਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਕਾਂਗਰਸ ਹਾਈ ਕਮਾਂਡ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਫੈਸਿਲੀਟੇਟ ਕਰਨ ਦੀ ਕੋਸ਼ਿਸ਼ ਕਰਦੀ ਰਹੀ ਹੈ ਰਾਵਤ ਸਾਹਿਬ ਨੇ ਖੁਦ ਆ ਕੇ ਬਹੁਤ ਐਫਰਟ ਕੀਤੀ ਮੀਟਿੰਗਸ ਕੀਤੀਆਂ ਔਰ ਕਾਂਗਰਸ ਦੇ ਅੰਦਰੂਨੀ ਜਿਹੜੇ ਜ਼ਰਾਏ ਹੈ ਉਹਨਾਂ ਤੋਂ ਇਹ ਵੀ ਆਪਟੀਮਿਜ਼ਮ ਮਿਲਦਾ ਰਿਹਾ ਕਿ ਸਿੱਧੂ ਨੂੰ ਛੇਤੀ ਹੀ ਕਾਂਗਰਸ ਪ੍ਰਧਾਨ ਜਿਹੜਾ ਹੈ ਉਹ ਅਨਾਊਂਸ ਕੀਤਾ ਜਾਏਗਾ ਉਹਨਾਂ ਨੂੰ ਰੀਹੈਬਿਲੀਟੇਟ ਕੀਤਾ ਜਾਏਗਾ ਉਹਨਾਂ ਨੂੰ ਉਮੀਦ ਸੀ ਕਿ ਕੈਪਟਨ ਅਮਰਿੰਦਰ ਸਿੰਘ ਹੌਲੀ ਹੌਲੀ ਰਸਤਾ ਜਿਹੜਾ ਹੈ ਹਮਵਾਰ ਕਰਨਗੇ ਨਵਜੋਤ ਸਿੰਘ ਸਿੱਧੂ ਵਾਸਤੇ ਲੇਕਿਨ ਉਹ ਨਹੀਂ ਹੋਇਆ ਕਾਂਗਰਸ ਦੀ ਜਿਹੜੀ ਪੂਰੀ ਸਥਿਤੀ ਹੈ ਦੇਸ਼ ਭਰ ਦੇ ਵਿੱਚ ਉੱਥੇ ਇਸ ਵੇਲੇ ਸਥਿਤੀ ਇਹ ਬਣੀ ਹੋਈ ਹੈ ਕਿ ਕਾਂਗਰਸ ਦੇ ਅੰਦਰ ਹੀ ਈਵਨ ਗਾਂਧੀ ਪਰਿਵਾਰ ਦੇ ਵਿੱਚ ਹੀ ਇਸ ਚੀਜ਼ ਦੇ ਉੱਤੇ ਬਹੁਤ ਜ਼ਬਰਦਸਤ ਆਪਸ ਦੇ ਵਿੱਚ ਜਿਹੜੀ ਹੈ ਸੋਚ ਵਿਚਾਰ ਹੋ ਰਹੀ ਹੈ ਕਿ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ਼ੂ ਹੱਲ ਕੀਤਾ ਜਾਵੇ ਰਾਹੁਲ ਗਾਂਧੀ ਦੇ ਉੱਤੇ ਪ੍ਰੈਸ਼ਰ ਹੈ ਕਿ ਉਹ ਜਿਹੜਾ ਹੈ ਕਾਂਗਰਸ ਪ੍ਰਧਾਨਗੀ ਦੁਆਰਾ ਤੋਂ ਜਿਹੜਾ ਦਿੱਲੀ ਦੇ ਵਿੱਚ ਜੋ ਕੁਛ ਚੱਲ ਰਿਹਾ ਮੈਂ ਉਸ ਹਵਾਲੇ ਨਾਲ ਕਹਿ ਰਿਹਾ ਲੇਕਿਨ ਰਾਹੁਲ ਗਾਂਧੀ ਦੀਆਂ ਕੁਛ ਇਨਹਿਬਿਸ਼ਨਸ ਨੇ ਕੁਛ ਸ਼ਰਤਾਂ ਨੇ ਰਾਹੁਲ ਗਾਂਧੀ ਕਾਂਗਰਸ ਦੇ ਓਲਡ ਗਾਰਡ ਤੋਂ ਬੜੇ ਪਰੇਸ਼ਾਨ ਨੇ ਖਾਸ ਤੌਰ ਤੇ ਅਮਰਿੰਦਰ ਸਿੰਘ ਵਰਗੇ ਮੁੱਖ ਮੰਤਰੀ ਅਸ਼ੋਕ ਗਹਿਲੋਟ ਵਰਗੇ ਮੁੱਖ ਮੰਤਰੀ ਜਾਂ ਕਮਲਨਾਥ ਜਿਹੜੇ ਮੱਧ ਪ੍ਰਦੇਸ਼ ਦੇ ਵਿੱਚ ਬੈਠੇ ਹੈ ਰਾਹੁਲ ਗਾਂਧੀ ਚਾਹੁੰਦੇ ਆ ਕਿ ਉਹਨਾਂ ਨੂੰ ਫਰੀ ਹੈਂਡ ਮਿਲੇ ਔਰ ਉਹ ਆਪਣੀ ਤਰ੍ਹਾਂ ਦੀ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਇਹਨਾਂ ਸਟੇਟਸ ਦੇ ਵਿੱਚ ਅੱਗੇ ਲਿਆ ਸਕਣ ਉਹ ਤਬਦੀਲੀ ਚਾਹੁੰਦੇ ਆ
सो इस सारी कशमकश के कांग्रेस हाईकमांड जी है तुसी देख रहे हो कि जे इस तरह का क्राइसिस कितने पुराने टाइम से पिया होंगे जो कांग्रेस हाईकमांड स्ट्रोंग सी तो हूँ तक उन्होंने इंटरवीन करके इनू दब घुट के रोक लेना सी। कांग्रेस इन्ना वड्डा क्राइसिस होवे और दिल्ली तो महज एक हरीश रावत की फोन कॉल आवे तो तुसी उस तो अंदाजा लगा लो कि कांग्रेस हाईकमांड देख रही है सारी सिचुएशन नू, कर कुछ नहीं रही और वो इनफैक्ट जिस तरह मैं पिछले भी किसी प्रोग्राम दे विच क्या सीगा कि ये जड़े जड़े डिसिडेंट वॉइसिस जिहड़ियां पंजाब कांग्रेस च है इन्हां नू किते ना किते दिल्ली वालों कोई इशारा भी है कि ठीक है जे कैप्टन अमरिंदर सिंह उस तरह नहीं मानता तो फिर एक एक तरीके नाल जड़ी है कि इस तरह बगावत की जावे। और पोगल साहब मैं तुहानू इह सवाल पहलां भी कीता सीगा, मैं सर थोड़ा जिहा इह सवाल नू इस तरीके नाल पुछ लवां कि फोन कॉल करके इह कहा गया कि भाई भाई खलारा किन्ना क पाउणा। हाँ जी हाँ बिल्कुल फोन कॉल का जो महत्व है ये कैप्टन धड़े वास्ते है कि तुसी इसनू इत्थे कोई इनू निपटना है या इनू अगे चलन देना। मैं यही गल कह रहा कि जे ये इसका कोई असर ना होया हाले भी कोई सोल्यूशन नहीं निकलिया जड़ा कि नहीं निकलेगा मेरी एनालिसिस ये कहती है ये अल्टीमेटली डिसीडेंट्स तक जड़ा है धड़ा वधेगा हौली हौली। ये हुण पांच मंत्री ते सत विधायक है इन्हां दे विच जिहड़े होर शामिल हुंदे जाणगे चार पांच दा तां मैनूं भी पता जिहड़े खामोश इस वेले ते बैठे ने लेकिन उह तैयार ने डिसीडेंट्स दे विच जाण वास्ते। सो ये बिल्कुल जिहड़ा है उहनां दी दिल्ली दी देखरेख च हो रहा हैगा और उत्थों टेसिट अंडरस्टैंडिंग है इस धड़े नूं क्योंकि जदों एक मुख्यमंत्री केंद्र दी जिहड़ी हैगी लीडरशिप उहनूं मन्नण तों इनकार कर दे ते फिर उहनां कोल भी होर कोई चारा नहीं ਉਹ ਇਸ ਜ਼ਿੱਦ ਨੂੰ ਤੋੜਨ ਵਾਸਤੇ ਹੁਣ ਇਹ ਸਾਰਾ ਕੁਝ ਜਿਹੜਾ ਹੋ ਰਿਹਾ ਇਸ ਕਰਕੇ ਫੋਨ ਕਾਲ ਨੂੰ ਉਸੇ ਨਜ਼ਰੀਏ ਨਾਲ ਹੀ ਦੇਖਿਆ ਜਾਣਾ ਚਾਹੀਦਾ। ਠੀਕ ਹੈ ਬਲੇਵਾਲ ਜੀ, ਜਿਹੜੇ ਸੀਨੀਅਰ ਸਿਟੀਜ਼ਨ ਹੈ ਪਾਰਟੀ ਨੂੰ ਉਹ ਨਹੀਂ ਚਾਹੀਦੇ ਗੇ, ਰਾਹੁਲ ਗਾਂਧੀ ਨੂੰ ਨਹੀਂ ਚਾਹੀਦੇ ਗੇ, ਪੋਗਲ ਸਾਹਿਬ ਕਹਿ ਰਹੇ ਤੁਸੀਂ ਇਸ ਵਾਕ ਰੱਖਦੇ ਹੋ? ਨਹੀਂ ਐਸੀ ਕੋਈ ਗੱਲ ਨਹੀਂ ਹੈਗੀ, ਸੀਨੀਅਰਸ ਦਾ ਬਹੁਤ ਸਤਿਕਾਰ ਕਰਦੇ ਨੇ ਰਾਹੁਲ ਜੀ, ਰਾਹੁਲ ਜੀ ਦੇ ਟੀਮ ਦਾ ਹਿੱਸਾ ਵੀ ਰਿਹਾ ਮੈਂ ਤੇ ਗੱਲ ਇਹ ਨਹੀਂ ਉਹਦੇ 'ਚ ਕੋਈ ਗੱਲ ਨਹੀਂ ਕੋਈ ਅਸ਼ੋਕ ਗਹਿਲੋਤ ਦੀ ਇਹਨਾਂ ਨੇ ਗੱਲ ਕੀਤੀ, ਅਸ਼ੋਕ ਗਹਿਲੋਤ ਨਹੀਂ ਅਸ਼ੋਕ ਗਹਿਲੋਤ ਬਹੁਤ ਨੇੜੇ ਨੇ ਆਪਣੇ ਕੀ ਕਹਿੰਦੇ ਆ राहुल जी दे बहुत सलाहां उन्हां तों लै के चलीआं जांदीआं जदों प्रधान सीगे ते जनरल सैकटरी ऑर्गनाइजेशन अशोक गहलोत नूं बनाया गया सी। इहियां गल्लां नहीं जिथों तक इशूज़ ने नो डाउट हो रहे ने पर हो किस चीज़ दे लई दे ने कि गुरु साहब की जिहड़ी बेअदबी वाला इशू आया या गोलीकांड दे इशू दे दोषी ने उन्हां नूं फड़ के अंदर करिए ते उस ते काम भी चल रहा। सो उन्हां चीज़ां नूं कोई कोई कई यार साडी पार्टी दे कई आगू हुंदे ने ਉਹ ਥੋੜ੍ਹੀ ਤੀਲੀ ਲਾਉਣ ਦਾ ਕੰਮ ਕਰ ਦਿੰਦੇ ਨੇ ਜਿਵੇਂ ਕੱਲ੍ਹ ਹੋਈ ਹੈ ਇੱਕ ਦੋ ਗੱਲਾਂ ਹੋਈਆਂ ਨੇ ਉਸ ਦੇ ਵਿੱਚ ਮੈਂ ਜਾਣਾ ਨਹੀਂ ਚਾਹੁੰਦਾ ਪਰ ਫਿਰ ਵੀ ਹਜੇ ਇਨ ਕੰਟਰੋਲ ਆ ਕੋਈ ਐਡੀ ਗੱਲ ਨਹੀਂ ਹੈਗੀ। ਪ੍ਰਗਟ ਸਿੰਘ ਵਾਲੀ ਤੁਸੀਂ ਗੱਲ ਕੀਤੀ ਆ, ਮੈਂ ਇੱਕ ਗੱਲ ਕਹਿ ਰਿਹਾ ਕੱਲ੍ਹ ਜਾਖੜ ਸਾਹਿਬ ਨੇ ਵੀ ਬੜਾ ਕਲੀਅਰ ਕੀਤਾ ਉਸ ਇਸ਼ੂ ਦੇ ਉੱਪਰ, ਤੁਸੀਂ ਵੀ KP ਦੀ ਗੱਲ ਕੀਤੀ ਹੋਣੀ ਹੈ ਬਹੁਤ ਵਾਰ ਸੰਦੀਪ ਸੰਧੂ ਹੋਣਾ ਨਾਲ, ਇੱਕ ਸੌਫਟ ਸਪੋਕਨ ਆਦਮੀ ਨੇ ਇਹੀ ਜੀ ਗੱਲ ਮੈਂ ਕਹਿ ਰਿਹਾ ਕਿ ਮੇ ਬੀ ਆਪਸ ਦੇ ਵਿੱਚ ਜੇ ਭਾਈਚਾਰੇ 'ਚ ਕਈ ਵਾਰ ਗੱਲਾਂ ਹੁੰਦੀਆਂ ਤੂੰ ਮੈਂ ਹੋ ਵੀ ਜਾਂਦੀ ਆ ਉਹਨੂੰ ਜਨਤਕ ਕਰਨਾ ਨਹੀਂ ਚੰਗੀਆਂ ਚੀਜ਼ਾਂ ਗੱਲ ਮੈਂ ਨਹੀਂ ਕਰਨਾ ਚਾਹੁੰਦਾ। ਸਵਾਲ ਸਿੱਧਾ ਕਰ ਲੈਂਦੇ ਹਾਂ, ਕੈਪਟਨ ਅਮਰਿੰਦਰ ਸਿੰਘ ਆ ਕੇ ਕਹਿ ਦੇਣ ਨਾ ਭਾਈ ਤੁਸੀਂ ਕਿਉਂ ਇੱਦਾਂ ਕਹਿ ਰਹੇ ਹੋ? ਜਦੋਂ ਜਾਖੜ ਸਾਹਿਬ ਨੇ ਕਹਿਤਾ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੇ ਕਿਹਾ ਸੀ ਕੋਈ ਗੱਲ ਹੀ ਨਹੀਂ ਹੋਈ, ਮੈਂ ਇੱਕ ਬੜੀ ਓਪਨਲੀ ਕਹਿ ਰਿਹਾ ਪ੍ਰਧਾਨ ਜਾਂ ਮੁੱਖ ਮੰਤਰੀ ਦੋ ਹੀ ਚੀਜ਼ਾਂ ਨੇ ਨਾ, ਪਾਰਟੀ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਕੋਈ ਵਿਲਜੈਂਸੀ ਜਾਂ ਨਹੀਂ ਚੱਲ ਰਹੀ ਹੈ ਜਿਹੜੇ ਕਹਿੰਦੇ ਮੈਨੂੰ ਮਿਲਣ ਦਿੰਦੇ ਪਏ ਕੌਣ ਕਹਿ ਰਿਹਾ ਉਹੀ ਜਾਖੜ ਸਾਹਿਬ? ਮੁੱਖ ਮੰਤਰੀ ਨਾਲ ਜਦੋਂ ਮਰਜ਼ੀ ਜਾਖੜ ਸਾਹਿਬ ਮਿਲ ਸਕਦੇ ਜਦੋਂ ਮਰਜ਼ੀ ਟੈਲੀਫੋਨ ਤੇ ਗੱਲਾਂ ਹੋ ਸਕਦੀਆਂ, ਐਸੀ ਕੋਈ ਗੱਲ ਵੀ ਹੈ ਨਹੀਂ ਪਾਰਟੀ ਦੇ ਵਿੱਚ। ਕੈਪਟਨ ਅਮਰਿੰਦਰ ਸਿੰਘ ਨਾਲ ਹਾਈਕਮਾਂ ਦੀ ਗੱਲ ਹੋ ਰਹੀ ਹੈ ਇਸ ਬਾਬਤ? ਦੇਖੋ ਕੈਪਟਨ ਅਮਰਿੰਦਰ ਸਿੰਘ ਨਾਲ ਹਾਈਕਮਾਂਡ ਦੀ ਗੱਲ ਆ, ਪਿੱਛੇ ਵੀ ਤਿੰਨ ਚਾਰ ਦਿਨ ਪੰਜ ਛੇ ਦਿਨ ਪਹਿਲਾਂ ਹੋਈ ਸੀ ਮੀਟਿੰਗ ਉਹਦੇ 'ਚ ਹੋਈ ਆ, CWC ਦੀ ਮੀਟਿੰਗ ਦੇ ਵਿੱਚ ਹੋਈ ਆ, ਬਾਕੀ ਗੱਲਾਂ ਹੈਗੀਆਂ ਹਰੀਸ਼ ਰਾਵਤ ਜੀ ਨਾਲ ਵੀ ਗੱਲ ਹੋਈ ਆ, ਐਸੀ ਕੋਈ ਗੱਲ ਨਹੀਂ ਹੈਗੀ। ਪਰ ਇਹ ਜੇ ਕੋਈ ਐਡੇ ਇਸ਼ੂ ਨਹੀਂ ਹੈਗੇ ਜਿੰਨਾ ਕਿ ਮੀਡੀਆ ਇਹਨੂੰ ਹਾਈਪ ਕਰ ਰਿਹਾ ਵਾ, ਪਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਕਲੀਅਰਲੀ ਕਰ ਲਿੱਤੇ ਜਾਣਗੇ। ਮੀਡੀਆ ਹਾਈਪ ਕਰ ਰਿਹਾ ਬਟੂਆ ਸਾਹਿਬ, ਸਰ ਮੀਡੀਆ ਦੀ ਗਲਤੀ ਹੈ ਬਹੁਤ ਵੱਡੀ ਬਟੂਆ ਸਾਹਿਬ, ਮੀਡੀਆ ਕਿਉਂ ਇਸ ਮੁੱਦੇ ਨੂੰ ਹਾਈਲਾਈਟ ਕਰ ਰਿਹਾ ਸਰ? ਮੀਡੀਆ ਹੋਰ ਮੁੱਦਿਆਂ ਦੀ ਗੱਲ ਕਿਉਂ ਨਹੀਂ ਕਰਦਾ ਪਿਆ? ਮੈਂ ਰੋਜ਼ ਸਰ ਇੱਥੇ ਗੱਲ ਕਰਦਾ, ਪੰਜਾਬ ਇਹਨਾਂ ਦਾ ਫੋਕਸ ਨਹੀਂ ਹੈਗਾਗਾ, ਇਹ ਕਹਿੰਦੇ ਮੀਡੀਆ ਹਾਈਪ ਕਰ ਰਿਹਾ ਬਟੂਆ ਸਾਹਿਬ। ਸਰ ਤੁਸੀਂ ਵੀ ਨਹੀਂ ਇਸ ਮੁੱਦੇ 'ਤੇ ਖੁੱਲ੍ਹ ਕੇ ਬੋਲਦੇ ਪਏ ਬਟੂਆ ਸਾਹਿਬ, ਜਿਵੇਂ ਤੁਹਾਨੂੰ ਬੋਲਣਾ ਚਾਹੀਦਾ, ਜੇ ਬੇਅਦਬੀ ਜਾਂਚ ਨਹੀਂ ਕਰਦੇ ਪਏ, ਚੰਗੀ ਤਰ੍ਹਾਂ ਨਹੀਂ ਕਰਦੇ ਪਏ, ਤੁਹਾਡੀ ਪਾਰਟੀ ਨੂੰ ਧਰਨਾ ਲਾ ਦੇਣਾ ਚਾਹੀਦਾ ਸਰ ਬਟੂਆ ਸਾਹਿਬ। ਦੇਖੋ KP ਜੀ, ਜਿੱਥੋਂ ਤੱਕ ਮੀਡੀਆ ਦੀ ਗੱਲ ਹੈ, ਮੈਂ ਤਾਂ ਕਹਿੰਦਾ ਕਿ ਜਿੰਨੀ ਲੜਾਈ ਕਾਂਗਰਸ ਦੇ ਅੰਦਰ ਪਈ ਹੈ, ਜਿਹੜੇ ਹਾਲਾਤ ਪੈਦਾ ਹੋਏ ਨੇ, ਤੇ ਪਤਾ ਨਹੀਂ ਜਿਹੜਾ ਮੀਡੀਆ ਆ ਉਹ ਕਾਂਗਰਸ ਦਾ ਬਚਾਅ ਕਿਉਂ ਕਰ ਰਿਹਾ? ਮੀਡੀਆ ਨੂੰ ਜਿਸ ਕਦਰ ਇਹਨਾਂ ਦੀ ਜਿਹੜੀ ਖਲ ਲਾਉਣੀ ਚਾਹੀਦੀ ਹੈ ਉਹ ਤਾਂ ਲੱਥ ਹੀ ਨਹੀਂ ਰਹੀ ਹੈ ਜੀ। ਅਜੇ ਇਹਨਾਂ ਦੀਆਂ ਅੰਦਰ ਦੀਆਂ ਗੱਲਾਂ ਜੋ ਕੁਛ ਜਿਸ ਤਰੀਕੇ ਨਾਲ ਹੋ ਰਿਹਾ ਆ, ਗੱਲ ਮੁਕਤ ਜੀ, ਗੱਲ ਇਹ ਹੈ ਕਿ ਜਿਹੜੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ ਹੁਣ ਸਾਡੀ, ਤੇ ਮੁਕਤ ਜੀ ਗੱਲ ਜਿਹੜੀ ਹੈਗੀ ਹੈ ਕਿ ਤੁਸੀਂ ਬੇਅਦਬੀ ਦੀ ਗੱਲ ਕੀਤੀ, ਸਾਰੇ ਬੇਅਦਬੀ ਦੀ ਗੱਲ ਕਰਦੇ, ਬੜੀਆਂ ਮੰਦਭਾਗੀਆਂ ਘਟਨਾਵਾਂ ਨੇ, ਇਹ 'ਚ ਕੋਈ ਦਰਾਵਾਂ ਨਹੀਂ ਗੀਆਂ, ਹਰੇਕ ਨੂੰ ਦੁੱਖ ਦਿੰਦੀਆਂ ਨੇ ਔਰ ਉਹਨਾਂ ਦਾ ਹੱਲ ਹੋਣਾ ਚਾਹੀਦਾ। ਜਿਹੜੇ ਲੋਕ ਦੋਸ਼ੀ ਨੇ ਉਹ ਕਟਹਿਰੇ 'ਚ ਹੋਣੇ ਚਾਹੀਦੇ, ਨੰਗੇ ਹੋਣੇ ਚਾਹੀਦੇ ਅਤੇ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ। ਹੁਣ ਕੱਲ੍ਹ
ਜਦੋਂ ਪੂਰਾ ਦਬਾਅ ਬਣਿਆ ਚਾਰ ਚ ਫਿਰ ਇਹ ਗੱਲ ਚੱਲੀ ਕਿ 6 ਵਿਅਕਤੀ ਫੜ ਕੇ ਜਿਹੜੇ ਕਿ ਮੈਂ ਨਹੀਂ ਕਹਿੰਦਾ ਕੋਈ ਦੋਸ਼ੀ ਨਹੀਂ ਮੈਂ ਕੋਈ ਕਿਸੇ ਨੂੰ ਬਰੀ ਨਹੀਂ ਕਰ ਰਿਹਾ 6 ਬੰਦੇ ਫੜ ਕੇ ਇੱਕ ਪੋਸਟਰ ਜਿਹੜੇ ਲੱਗੇ ਸੀ ਉਸ ਕੇਸ 'ਚ ਉਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ ਹੁਣ ਗ੍ਰਿਫਤਾਰੀ ਤੁਸੀਂ ਵਿਖਾਵਾ ਬੜਾ ਕਰਤਾ ਕਿ ਐਸ ਆਈ ਟੀ ਨੇ ਜਿਹੜੇ ਆ 6 ਜਿਹੜੇ ਦੋਸ਼ੀ ਫੜ ਲਏ ਅਤੇ ਮੇਰੇ ਖਿਆਲ 6 ਦਿਨ ਨਹੀਂ ਲੱਗਣੇ ਅਤੇ ਉਹਨਾਂ ਨੇ ਬਾਹਰ ਆ ਜਾਣਾ ਅਤੇ ਉਹ ਜਿਹੜੇ ਦੋਸ਼ੀ ਹੈ ਉਹ ਐਂ ਫਿਰਦੇ ਆ ਜਿਵੇਂ ਮਤਲਬ ਵੱਡੇ ਲੀਡਰ ਫਿਰਦੇ 6-6 ਗਨਮੈਨ ਦਿੱਤੇ ਹੋਏ ਆ ਪੰਜਾਬ ਸਰਕਾਰ ਨੇ ਉਹਨਾਂ ਨੂੰ ਇਸ ਕਰਕੇ ਜਿਹੜੀ ਹੈ ਇਹ ਕਿੰਨੀ ਕੁ ਸੀਰੀਅਸ ਆ ਇਹ ਸਰਕਾਰ ਜਾਂ ਇਹ ਪਾਰਟੀ ਕਿਉਂਕਿ ਇਹਨਾਂ ਨੂੰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਅਤੇ ਕੋਟਕਪੂਰਾ ਅਤੇ ਬਹਿਬਲ ਦੀਆਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਨੇ ਇਹਨਾਂ ਨੂੰ ਬੈਠੀਆਂ ਸੂਤਰ ਇਹਨਾਂ ਨੂੰ ਕੋਈ ਦੁੱਖ ਨਹੀਂ ਇਹਨਾਂ ਨੇ ਇਹਨਾਂ ਦੀ ਸਰਕਾਰ ਬਣਨ ਦੇ ਵਿੱਚ ਉਹਨਾਂ ਘਟਨਾਵਾਂ ਦਾ ਬਹੁਤ ਵੱਡਾ ਰੋਲ ਹੈ ਇਹ ਉਹਦੇ ਉੱਤੇ ਸਿਆਸਤ ਕਰਕੇ 2022 ਦੀਆਂ ਪੌੜੀਆਂ ਚੜ੍ਹਨਾ ਚਾਹੁੰਦੇ ਸੀ ਉਹ ਕੁਦਰਤੀ ਜਿਹੜਾ ਪੰਜਾਬ ਐਂਡ ਹਰਿਆਣਾ ਹਾਈਕੋਰਟ ਨੇ ਇਹਨਾਂ ਦੇ ਸਾਰੇ ਮਨਸੂਬੇ ਜਿਹੜੇ ਆ ਫੇਲ ਕਰ ਦਿੱਤੇ ਹੈ ਤੇ ਜਿਹੜੀਆਂ ਸੁਖੀ ਰੰਧਾਵਾ ਜੀ ਖੁਦ ਸਵੀਕਾਰ ਕੀਤਾ ਉਹਨਾਂ ਨੇ ਕਿ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਜਾਂਚ ਸੰਬੰਧੀ ਮੁੱਖ ਮੰਤਰੀ ਦੀਆਂ ਸੁਨੀਲ ਜਾਖੜ ਦੀਆਂ ਮੇਰੀਆਂ ਤ੍ਰਿਪਤ ਬਾਜਵਾ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਤੇ 3-4 ਮੀਟਿੰਗਾਂ 'ਚ ਮੈਂ ਵੀ ਸ਼ਾਮਿਲ ਹੋਇਆ ਤੇ ਜੇ ਹੁਣ ਕੁੰਵਰ ਵਿਜੇ ਪ੍ਰਤਾਪ ਜਿਹੜੀ ਰਿਪੋਰਟ ਤਿਆਰ ਕਰਦਾ ਸੀ ਜਾਂਚ ਦੀ ਤੇ ਉਹ ਉਹਦੇ 'ਚ ਕੈਬਨਿਟ ਮੰਤਰੀ ਸਰਕਾਰ ਦੇ ਸ਼ਾਮਿਲ ਹੁੰਦੇ ਸੀ ਮੁੱਖ ਮੰਤਰੀ ਬਹਿ ਕੇ ਰਿਪੋਰਟ ਤਿਆਰ ਕਰਦੇ ਸੀ ਤੇ ਫਿਰ ਜਿਸ ਤਰ੍ਹਾਂ ਦੀ ਰਿਪੋਰਟ ਹੋਣੀ ਸੀ ਤੇ ਉਹ ਹਾਈਕੋਰਟ ਨੇ ਕਹਿ ਤਾ ਇਹ ਸਾਰੀ ਦੀ ਸਾਰੀ ਜਿਹੜੀ ਆ ਪੋਲੀਟੀਕਲ ਮੰਤਵ ਦੇ ਹਿਸਾਬ ਨਾਲ ਕੀਤੀ ਗਈ ਹੈ ਇਸ ਕਰਕੇ ਇਹਨਾਂ ਦੇ ਚਾਹੇ ਸੁਖੀ ਰੰਧਾਵਾ ਨੇ ਚਾਹੇ ਨਵਜੋਤ ਸਿੱਧੂ ਨੇ ਇਹਨਾਂ ਦੇ ਸਾਰਿਆਂ ਦੇ ਮਨਸੂਬੇ ਹੋ ਗਏ ਫੇਲ ਕਿ ਉਹ ਉਸ ਜਾਂਚ ਨੂੰ ਲੈ ਕੇ ਉਸ ਮੁੱਦੇ ਨੂੰ ਲੈ ਕੇ 2022 ਦੇ ਵਿੱਚ ਫਿਰ ਨਵੇਂ ਸਿਰਿਓਂ ਚੋਣਾਂ ਲੜਾਂਗੇ ਠੀਕ ਬਟਵਾ ਸਾਹਿਬ ਹੁਣ ਸੱਜੇ ਖੱਬੀ ਨਹੀਂ ਕਰਦਾ ਬਟਵਾ ਸਾਹਿਬ ਤੁਸੀਂ ਬੜੀ ਬੇਵਾਕੀ ਨਾਲ ਬੋਲਦੇ ਹੋ ਬਟਵਾ ਸਾਹਿਬ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਜੇ ਅਕਾਲੀ ਦਲ ਨੂੰ ਚਾਹੀਦਾ ਕੋਈ ਓਪੋਨੈਂਟ ਚਾਹੀਦਾ ਕਾਂਗਰਸ ਦਾ ਸਰ ਉਹ ਕੈਪਟਨ ਅਮਰਿੰਦਰ ਸਿੰਘ ਹੀ ਓਪੋਨੈਂਟ ਚਾਹੀਦਾ ਜਾਂ ਨਵਜੋਤ ਸਿੰਘ ਸਿੱਧੂ ਜਾਂ ਪ੍ਰਤਾਪ ਸਿੰਘ ਬਾਜਵਾ ਇਹਨਾਂ ਵਿੱਚ ਕੋਈ ਚੁਆਇਸ ਹੈਗੀ ਤੁਹਾਡੀ ਦੇਖੋ ਸਾਡੀ ਵੱਲੋਂ ਕੋਈ ਆ ਜੇ ਤਾਂ ਨਾ ਸਾਨੂੰ ਕਿਸੇ ਨੇ ਪੁੱਛ ਕੇ ਲਿਆਉਣਾ ਹੈ ਫਿਰ ਵੀ ਸਰ ਕੋਈ ਰਾਏ ਤਾਂ ਹੁੰਦੀ ਨਾ ਬਟਵਾ ਸਾਹਿਬ ਕੋਈ ਰਾਏ ਤਾਂ ਹੁੰਦੀ ਨਾ ਅਕਾਲੀ ਦਲ ਨੂੰ ਕੀ ਲੱਗਦਾ ਵੀ ਕਿਹਦੇ ਨਾਲ ਸਰ ਜੇ ਅਕਾਲੀ ਦਲ ਆਦੇ ਨੂੰ ਤਕੜਾ ਮੰਨਦਾ ਨਾ ਸਰ ਰੀਜਨਲ ਪਾਰਟੀਆਂ ਸਰ ਖੇਤਰੀ ਪਾਰਟੀ ਹੁਣ ਬੀਜੇਪੀ ਨਾਲ ਵੀ ਵੱਖ ਹੋ ਗਏ ਤੁਸੀਂ ਬਟਵਾ ਸਾਹਿਬ ਇੱਕ ਤਕੜਾ ਅਗਲਾ ਭਲਵਾਨ ਹੈ ਜਿਹੜਾ ਤਕੜਾ ਹੋਵੇ ਸਾਹਮਣੇ ਤੇ ਬਟਵਾ ਸਾਹਿਬ ਤੁਹਾਨੂੰ ਕੀ ਲੱਗਦਾ ਅਕਾਲੀ ਦਲ ਦੇ ਸਾਹਮਣੇ ਕਿਹੜਾ ਭਲਵਾਨ ਖੜਾ ਹੋਣਾ ਚਾਹੀਦਾ ਦੇਖੋ ਕੇਪੀ ਜੀ ਫਿਰ ਵਾਰ-ਵਾਰ ਗੱਲ ਤੁਸੀਂ ਕਰੀ ਜਾਓਗੇ ਜਵਾਬ ਮੇਰਾ ਇਹੀ ਹੈ ਕਿ ਨਾ ਤਾਂ ਸਾਨੂੰ ਕਿਸੇ ਨੇ ਪੁੱਛ ਕੇ ਲਿਆਉਣਾ ਆ ਤੇ ਨਾ ਸਾਨੂੰ ਕਿਸੇ ਤੋਂ ਖਤਰਾ ਆ ਆ ਜਿਹੜੇ ਹੁਣ ਸਰ ਪ੍ਰਗਟ ਸਿੰਘ ਹੋਰੀ ਤਾਂ ਪ੍ਰਗਟ ਸਿੰਘ ਹੋਰੀ ਬੜੇ ਮੇਰੇ ਸਾਥੀ ਰਹੇ ਨੇ ਅਸੀਂ ਇਕੱਠੇ MLA ਰਹੇ ਹਾਂ ਇਕੱਠੇ ਪਾਰਟੀ 'ਚ ਕੰਮ ਵੀ ਕੀਤਾ ਆ ਪਤਾ ਨਹੀਂ ਵਿਚਾਰੀ ਏਡੀ ਭਟਕਦੀ ਰੂਹ ਆ ਏਡੀ ਦੁਖੀ ਆਤਮਾ ਆ ਕਿ 4.5 ਸਾਲ ਸਰਕਾਰ ਹੰਡਾਉਣ ਤੋਂ ਬਾਅਦ ਇਹਨਾਂ ਨੂੰ ਚੇਤਾ ਆਉਂਦਾ ਕਿ ਸਰਕਾਰ ਸਹੀ ਟਰੈਕ ਤੇ ਨਹੀਂ ਚੱਲਦੀ ਹੁਣ ਗੱਲ ਕੀ ਹੈ ਕਿ ਮਹੀਨਾ ਪਹਿਲਾਂ ਦੀ ਇਹਨਾਂ ਦੀ ਇੰਟਰਵਿਊ ਕੱਢ ਲਓ ਤੇ ਕੈਪਟਨ ਅਮਰਿੰਦਰ ਸਿੰਘ ਦੇ ਵਿਜ਼ਨ ਦੀਆਂ ਕੈਪਟਨ ਅਮਰਿੰਦਰ ਸਿੰਘ ਅਗਵਾਈ ਦੀ ਬਟਵਾ ਸਾਹਿਬ ਕੈਪਟਨ ਬਟਵਾ ਸਾਹਿਬ ਤੁਸੀਂ ਠੀਕ ਕਹਿੰਦੇ ਹੋਗੇ ਬਟਵਾ ਸਾਹਿਬ ਪਰ ਉਹਨਾਂ ਨੇ ਇਸ ਬਾਬਤ ਕਈ ਵਾਰੀ ਚਿੱਠੀਆਂ ਵੀ ਲਿਖੀਆਂ ਸਰ ਇਸ ਬਾਬਤ ਉਹ ਬੋਲਦੇ ਵੀ ਰਹੇ ਬਟਵਾ ਸਾਹਿਬ ਤੁਹਾਡੇ ਸਾਥੀ ਰਹੇ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਤੁਹਾਡੀ ਪਾਰਟੀ 'ਚ ਵੀ ਰਹੇ ਸਰ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਅਤੇ ਬ੍ਰੇਕ ਤੋਂ ਬਾਅਦ ਸਵਾਲ ਇਹੀ ਹੋਊਗਾ ਕਿ ਬੇਅਦਬੀ ਜਾਂਚ ਤੋਂ ਮੁੱਦਾ ਵਿਜੀਲੈਂਸ ਜਾਂਚ ਤੱਕ ਕਿਉਂ ਗਿਆ ਵਿਜੀਲੈਂਸ ਜਾਂਚ ਦਾ ਡਰਾਵਾ ਉਹ ਦਿੱਤਾ ਜਾ ਰਿਹਾ ਜਾਂ ਅਸਲ ਵਿੱਚ ਇਹ ਸਿਆਸਤ ਤੋਂ ਪ੍ਰੇਰਿਤ ਹੈ ਇਹ ਸਾਰੇ ਸਵਾਲ ਹੈ ਪਰ ਸਵਾਲ ਇਹ ਹੈਗਾ 2022 ਦੇ ਪਲਾਨ ਵਿੱਚ ਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਪਲਾਨ ਵਿੱਚੋਂ ਬਾਹਰ ਕੀਤੇ ਜਾ ਰਹੇ ਆ ਸਵਾਲ ਇਹੀ ਹੈ ਵਾਪਸ ਆ ਰਹੇ ਪੰਜਾਬ 'ਚ ਕਮਸਾਨ ਹੈ ਅਤੇ ਕੀ ਕਰ ਰਹੀ ਹੈ ਕਾਂਗਰਸ ਹਾਈਕਮਾਨ ਸਾਡਾ ਸਵਾਲ ਇੱਕੋ ਹੀ ਹੈ ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ ਪੰਜਾਬ 'ਚ ਕਾਂਗਰਸ ਹਾਈਕਮਾਨ ਦੀ ਫੋਨ ਕਾਲ ਦਾ ਕਿੰਨਾ ਅਸਰ ਹੁੰਦਾ ਗੁਰਪ੍ਰੀਤ ਸਿੰਘ ਬੁੱਗੀਪੁਰਾ ਜੀ ਸਰ ਤੁਹਾਨੂੰ ਤੁਹਾਡੀ ਪਾਰਟੀ ਨੂੰ ਕੀ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਨੂੰ ਖਤਮ ਕਰਨਾ ਚਾਹੁੰਦੀ ਹੈ ਕਾਂਗਰਸ ਹਾਈਕਮਾਨ 2022 ਦੇ ਲਈ ਜਾਂ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਸਿਆਸੀ ਧਰਾਤਲ 'ਚੋਂ ਖਤਮ ਕਰਨਾ ਚਾਹੁੰਦੀ ਹੈ ਬੁੱਗੀਪੁਰਾ ਜੀ ਦੇਖੋ ਗੱਲ ਇਹ ਹੈ ਬੀਬੀ ਸਾਹਿਬ ਕਿ ਜਿੱਥੋਂ ਤਾਈਂ ਆ ਵੀ ਆਮ ਆਦਮੀ ਦੇ ਵਜੂਦ ਨੂੰ ਖਤਮ ਕਰਨ ਲਈ ਤਾਂ ਇਹ 2017 ਦੇ ਹੀ ਲੱਗੇ ਹੋਏ ਆ ਜਿੰਨੇ ਜਾਣੇ ਅਕਾਲੀ ਪਾਰਟੀ ਵੀ ਲੱਗੀ ਹੋਈ ਆ ਸੁਖਬੀਰ ਬਾਦਲ ਜੀ ਦੀ ਲੀਡਰਸ਼ਿਪ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਲੱਗੇ ਹੋਏ ਆ ਐਂਡ ਇਹ ਖਤਮ ਨਹੀਂ ਹੋਣੀ ਖੈਰ ਉਹ ਇਹ ਖਤਮ ਹੋ ਨਹੀਂ ਸਕਦੀ ਕਿਉਂਕਿ ਆਮ ਆਦਮੀ ਦੀ ਸੋਚ ਹੈ ਜਿਹਨੂੰ ਚਾਹੀਦਾ ਵੀ ਭ੍ਰਿਸ਼ਟਾਚਾਰ ਮੁਕਤ ਇੱਕ ਸਮਾਜ ਚਾਹੀਦਾ ਜਿਹਦੇ 'ਤੇ ਕਾਸਟ ਜਾਂ ਰਿਲੀਜਨ ਦੇ ਨਾਂ 'ਤੇ ਵੰਡੀਆਂ ਨਾ ਪਾਈਆਂ ਜਾਣ ਲੋਕ ਹਿੱਤ ਕੰਮ ਕੀਤੇ ਜਾਣ ਸੋ ਖੈਰ ਇਹ ਤਾਂ ਖਤਮ ਨਹੀਂ ਕਰ ਸਕਦੇ ਪਰ ਜਿਹੜੀ ਗੱਲ ਹੈਗੀ ਹੈ ਵੀ ਇਹ ਜੋ ਕੈਪਟਨ ਸਾਹਿਬ ਡਿਲੀਵਰ ਕਰ ਰਹੇ ਹੈ
ਇਹ ਤਾਂ ਉਹੀ ਕੁਛ ਨਿਰਭਰ ਕਰ ਰਿਹਾ ਜੋ ਸੁਖਬੀਰ ਸਿੰਘ ਬਾਦਲ ਨੂੰ ਸੂਟ ਕਰ ਰਿਹਾ। ਮੈਂ ਗੁਰਦੁਆਰਾ ਸਾਹਿਬ ਨੂੰ ਸੁਣ ਰਿਹਾ ਸੀਗਾ ਵੀ ਬੜੀ ਮਦਭਾਗੀ ਘਟਨਾ ਹੋਈ ਜੀ, ਜਦੋਂ ਬੇਅਦਬੀ ਹੋਈ ਬੜੀ ਮਦਭਾਗੀ ਘਟਨਾ ਹੋਈ ਜੀ। ਬਿਲਕੁਲ ਬਲਟੋਹਰ ਸਾਹਿਬ ਬਹੁਤ ਸੀਨੀਅਰ ਨੇ, ਮੈਂ ਇਹਨਾਂ ਦੀ ਬਹੁਤ ਕਦਰ ਕਰਦਾ, ਇੱਜ਼ਤ ਕਰਦਾ, ਇਹ ਗੱਲ ਬਹੁਤ ਯੂਨੋ, ਪਰ ਇਹਨਾਂ ਦੀ ਵੀ ਹੈਲਪਲੈਸਨੈਸ ਹੈ ਕਿ ਇਹਨਾਂ ਨੂੰ ਸੁਖਬੀਰ ਸਿੰਘ ਬਾਦਲ ਦਾ ਉਹ ਪਰਿਵਾਰ ਡਿਫੈਂਡ ਕਰਨਾ ਪੈ ਰਿਹਾ ਹੈ ਜਿਹੜੇ ਕਿ ਬੇਅਦਬੀਆਂ ਲਈ ਜ਼ਿੰਮੇਵਾਰ ਸੀਗੇ। ਜਦਕਿ ਬਲਟੋਹਾ ਸਾਹਿਬ ਦੀ ਜਿਹੜੀ ਰੂਹ ਹੈ ਉਹ ਮੈਂ ਜਾਣਦਾ ਕਿ ਉਹ ਡਿਫੈਂਡ ਨਹੀਂ ਕਰਨਾ ਚਾਹੁੰਦੀ। ਇਹਨਾਂ ਦੀ ਸਰਕਾਰ ਨੇ ਡੇਢ ਸਾਲ ਅਕਾਲੀ ਸਰਕਾਰ ਨੇ ਪੱਤਰਾ ਨਹੀਂ ਬਚਿਆ, ਅਣਪਛਾਤੇ ਪੁਲਿਸ ਮੁਲਾਜ਼ਮ ਨਹੀਂ ਜੀ ਹੁੰਦੇ, ਡੇਢ ਸਾਲ ਕੀ ਇੱਕ ਮਹੀਨੇ ਚ ਕੋਈ ਵੀ ਕ੍ਰਾਈਮ ਸੋਲਵ ਹੋ ਜਾਂਦਾ? ਇਹਨਾਂ ਨੇ ਕਿਉਂ ਕੀਤਾ? ਹੁਣ ਅਕਾਲੀ ਦਲ ਵਾਲੇ ਸਾਰੇ ਹੱਥ ਜੋੜ ਕੇ ਕਹਿ ਦਿੰਦੇ ਵੀ ਅਸੀਂ ਮਾਫੀ ਮੰਗਦੇ ਹਾਂ ਵੀ ਸਾਥੋਂ ਸੋਲਵ ਨਹੀਂ ਹੋ ਸਕਿਆ। ਗੁਰਪ੍ਰੀਤ ਜੀ ਇਹ ਅਪੀਲ ਕਰਦੇ, ਇਹ ਅਪੀਲ ਕਿਉਂ ਨਹੀਂ ਕਰ ਰਹੇ? ਕਾਂਗਰਸ ਅਪੀਲ ਕਿਉਂ ਨਹੀਂ ਕਰ ਰਹੀ? ਕਿਹਨੂੰ ਉਡੀਕ ਰਹੀ ਹੈ? ਠੀਕ ਹੈ, ਅਰਜੈਂਟ ਮੈਟਰ ਉੱਥੇ ਟੇਕਅਪ ਨਹੀਂ ਹੁੰਦਾ ਸੁਪਰੀਮ ਕੋਰਟ ਚ, ਕਿਹਨੂੰ ਕਿਉਂਕਿ ਇਹਨਾਂ ਨੇ ਬਾਦਲਾਂ ਨੂੰ ਕਲੀਨ ਚਿੱਟ, ਬਾਦਲਾਂ ਨੂੰ ਇਹਨਾਂ ਨੇ ਸੰਤਰੂ ਕਰਨਾ, ਆਪਦੇ ਹੁੰਦੇ ਹੁੰਦੇ ਕਰਨਾ। ਚਲੋ, ਇਹਨਾਂ ਨੇ ਲੁਧਿਆਣਾ ਸਕੈਮ ਚੋਂ ਉਹਨਾਂ ਤੋਂ ਹੱਥ ਜੋੜ ਕੇ ਉਹਨਾਂ ਤੋਂ ਪਾਸੇ ਆਏ ਆ। ਠੀਕ ਹੈ, ਤੁਸੀਂ ਫਿਰ ਇਹੀ ਕਹਿ ਰਹੇ ਹੋ, ਤੁਸੀਂ ਫਿਰ ਇਹੀ ਕਹਿ ਰਹੇ ਹੋ ਕਿ ਇਹ ਫਰੈਂਡਲੀ ਮੈਚ ਖੇਡਦੇ ਪਏ ਆ। ਤੁਸੀਂ ਇਸ ਤੋਂ ਪਹਿਲਾਂ ਕਿਹਾ ਕਿ ਅਕਾਲੀ ਦਲ ਅੰਦਰ ਖਾਤੇ ਬੀਜੇਪੀ ਨਾਲ ਹੈ, ਅਕਾਲੀ ਦਲ ਬੀਜੇਪੀ ਕਾਂਗਰਸ ਸਾਰੇ ਇਕੱਠੇ ਆ ਸਰ, ਪੰਜਾਬ ਦੇ ਵਿੱਚ ਇਲੈਕਸ਼ਨ ਕੌਣ ਲੜੂਗਾ ਸਰ? ਸਾਰੇ ਤਾਂ ਇਕੱਠੇ ਆ ਫਿਰ ਇਲੈਕਸ਼ਨ ਇਹਨਾਂ ਨੇ ਆਪਦਾ ਉਹੀ ਨੂੰ ਫਿਕਸ ਮੈਚ ਇੱਕ ਅੱਜ ਦਾ ਥੋੜਾ ਚੱਲ ਰਿਹਾ ਜੀ, ਹਾਂ ਇਹਨੂੰ ਤਾਂ ਚੱਲਦੇ ਨੂੰ 40 ਸਾਲ ਹੋ ਗਏ। ਠੀਕ ਇਹਨੂੰ ਚੱਲਦੇ ਨੂੰ 40 ਸਾਲ ਹੋ ਗਏ ਤੇ ਸਰ ਤੁਸੀਂ ਇਸ ਮੈਦਾਨ ਦੇ ਵਿੱਚ ਆਪਦਾ ਇੱਕ ਉਮੀਦਵਾਰ ਖੜਾ ਕਰੋ ਨਾ, ਮੁੱਖ ਮੰਤਰੀ ਦਾ ਚਿਹਰਾ ਪੇਸ਼ ਕਰੋ, ਤੁਸੀਂ ਇਸ ਨੈਕਸਸ ਨੂੰ ਤੋੜੋ ਨਾ ਜੇ ਤੁਹਾਨੂੰ ਨੈਕਸਸ ਲੱਗਦਾ ਹੈ। ਜਿੰਨੀ ਇਸ ਮੁੱਦੇ ਤੇ ਡਿਬੇਟ ਕਰਦਾ ਪਿਆ ਪੰਜਾਬ, ਅਸੀਂ ਫੋਕਸ ਕਰਦੇ ਪਏ, ਪੰਜਾਬ ਸਰ ਸਾਡੇ ਫੋਕਸ ਤੋਂ ਬਾਹਰ ਜਾ ਰਿਹਾ, ਸਿਰਫ ਚਿਹਰਿਆਂ ਤੱਕ ਸੀਮਤ ਹੋ ਰਿਹਾ ਸਭ ਕੁਝ। ਪੁਗਲ ਸਾਹਿਬ, ਮੈਂ ਪੰਜਾਬ ਨੂੰ ਫੋਕਸ ਕਿਵੇਂ ਕਰਾਂ ਸਰ? ਸਰ ਹੋਰ ਕਿਸੇ ਮੁੱਦੇ ਦੀ ਗੱਲ ਨਹੀਂ ਹੋ ਰਹੀ, ਹੋਰ ਹੀ ਬੜੇ ਮੁੱਦੇ ਆ ਜਿਹੜੇ ਪੂਰੇ ਨਹੀਂ ਹੋਏ, ਜਿਹੜੇ ਫੁਲਫਿਲ ਨਹੀਂ ਕੀਤੇ ਗਏ 4 ਸਵਾ 4 ਸਾਲ। ਬੇਸਿਕਲੀ ਤਾਂ ਮੈਂ ਇਹਦੇ ਬਾਰੇ ਇਹ ਕਹੂੰਗਾ ਕਿ ਠੀਕ ਹੈ, ਦੇਖੋ ਜਿਹੜਾ ਬੇਅਦਬੀ ਦਾ ਮਾਮਲਾ ਹੈ ਜਾਂ ਜਿਹੜੀ ਫਾਇਰਿੰਗ ਹੋਈ ਉਹ ਪੰਜਾਬ ਦਾ ਇੱਕ ਇਮੋਸ਼ਨਲ ਮਾਮਲਾ ਹੈ ਕਿਉਂਕਿ ਧਰਮ ਨਾਲ ਜੁੜਿਆ ਹੈ, ਲੇਕਿਨ ਉਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਐਕਚੁਅਲ ਸੋਸ਼ੋ ਇਕਨੋਮਿਕ ਮੁੱਦੇ ਹੈਗੇ ਆ ਉਹ ਬਹੁਤ ਜ਼ਿਆਦਾ ਸੀਰੀਅਸ ਹੈਗੇ ਆ। ਪੰਜਾਬ ਦੇ ਵਿੱਚ ਜਿਹੜੀ ਇਕਨੋਮਿਕ ਕ੍ਰਾਈਸਿਸ ਬਣਿਆ ਹੋਇਆ ਆਮ ਲੋਕਾਂ ਦਾ, ਜਿਹੜਾ ਅਨਇੰਪਲੋਇਮੈਂਟ ਹੈ, ਔਰ ਸਾਡੀ ਐਗਰੀਕਲਚਰ ਜਿਹੜੀ ਸਾਡੀ ਮੇਨ ਸਟੇ ਆਫ ਇਕੋਨਮੀ ਹੈ ਉਹਨੂੰ ਸਿੱਧਾ ਚੈਲੰਜ ਜਿਹੜਾ ਹੈਗਾ ਇਹ ਜਿਹੜੇ ਫਾਰਮ ਐਕਟਸ ਹੋਏ ਆ ਉਹਦੇ ਤੋਂ ਆਇਆ ਹੋਇਆ। ਪੰਜਾਬ ਬੜੇ ਹੀ ਇੱਕ ਨਾਜ਼ੁਕ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈਗਾ ਤੇ ਅਸਲ ਮੁੱਦੇ ਤਾਂ ਹੈਗੇ ਉਹ, ਲੇਕਿਨ ਅਨਫੋਰਚੁਨੇਟ ਜਿਹੜਾ ਪੋਲੀਟੀਕਲ ਡਿਸਕੋਰਸ ਚੱਲ ਪਿਆ ਹੈਗਾ ਇਹ ਧਾਰਮਿਕ ਮੁੱਦੇ ਦਾ, ਇਹ ਉਹਨਾਂ ਦੇ ਵੱਲ ਫੋਕਸ ਸਾਡੇ ਪੋਲੀਟੀਕਲ ਇਲੀਟਸ ਲਿਆ ਹੀ ਨਹੀਂ ਰਹੇ, ਕਿਉਂਕਿ ਹਰ ਪੋਲੀਟੀਕਲ ਇਲੀਟ ਜਿਹੜਾ ਹੈ ਚਾਹੇ ਉਹ ਕਿਸੇ ਵੀ ਪਾਰਟੀ ਦਾ ਹੈਗਾ, ਮੈਂ ਇਹ ਗੱਲ ਠੋਕ ਵਜਾ ਕੇ ਕਹੂੰਗਾ, ਉਹਨੂੰ ਪਤਾ ਹੈ ਕਿ ਇਹ ਜੇ ਉਹ ਸੱਤਾ ਚਾਹੁੰਦੇ ਨੇ, ਚਾਹੇ ਅਕਾਲੀ ਸੋਚ ਕੇ ਬੈਠੇ ਹੋਣ ਜਾਂ ਕਾਂਗਰਸ ਦਾ ਡਿਸੀਡੈਂਟ ਗਰੁੱਪ ਸੋਚ ਕੇ ਬੈਠਾ ਹੋਵੇ, ਈਵਨ ਆਮ ਆਦਮੀ ਪਾਰਟੀ ਵੀ ਸੋਚ ਕੇ ਬੈਠੀ ਹੋਵੇ, ਉਹਨਾਂ ਨੂੰ ਪਤਾ ਕਿ ਐਡਾ ਵੱਡਾ ਕ੍ਰਾਈਸਿਸ ਹੈਗਾ ਇਹ ਜਿਹੜਾ ਸਾਡਾ ਸੋਸ਼ੋ ਇਕਨੋਮਿਕ ਕ੍ਰਾਈਸਿਸ ਇਸ ਵੇਲੇ ਚੱਲ ਰਿਹਾ ਕਿ ਉਹਨਾਂ ਕੋਲ ਇਮੀਡੀਏਟਲੀ ਉਹਦੇ 'ਤੇ ਕੋਈ ਰਿਲੀਫ ਕੋਈ ਕਿਸੇ ਕਿਸਮ ਦਾ ਉਹ ਕੁਛ ਨਹੀਂ ਕਰ ਪਾਉਣਗੇ। ਇਸ ਕਰਕੇ ਇਹ ਸਾਰਿਆਂ ਨੂੰ ਸੂਟ ਕਰਦਾ ਕਿ ਇਹ ਜਿਹੜੇ ਇਮੋਸ਼ਨਲ ਇਸ਼ੂ ਹੈ, ਜਿਹੜਾ ਇੱਕ ਧਾਰਮਿਕ ਇਸ਼ੂ ਹੈ, ਇਸ ਦੇ ਵਿੱਚ ਇਸ ਨੂੰ ਜਿਹੜਾ ਹੈ ਫੋਕਸ ਰੱਖਿਆ ਜਾਵੇ ਔਰ ਰੀਅਲ ਇਸ਼ੂਜ਼ ਦੇ ਪਾਸੇ ਵਾਲੇ ਪਾਸੇ ਕੋਈ ਗੱਲ ਕਰ ਹੀ ਨਹੀਂ ਰਿਹਾ ਇਸ ਵੇਲੇ। ਸੋ ਇਹ ਇੱਕ ਬੜੀ ਵੱਡੀ ਤ੍ਰਾਸਦੀ ਹੈ ਤੇ ਜੇ ਪੰਜਾਬ ਤੇ ਫੋਕਸ ਲਿਆਉਣਾ ਤਾਂ ਬੇਸਿਕਲੀ ਉਹ ਸਾਰੀਆਂ ਗੱਲਾਂ ਕੀਤੀਆਂ ਜਾਣੀਆਂ ਪੈਣਗੀਆਂ ਜਿਹਨਾਂ ਦਾ ਸੰਬੰਧ ਆਮ ਲੋਕਾਂ ਦੀ ਸਰਵਾਈਵਲ ਦੇ ਨਾਲ ਹੈਗਾ। ਧਾਰਮਿਕ ਇਸ਼ੂ ਜਾਂ ਇਮੋਸ਼ਨਲ ਇਸ਼ੂਜ਼ ਜਿਹੜੇ ਹੈਗੇ ਆ, ਮੈਂ ਨਹੀਂ ਸਮਝਦਾ ਕਿ ਉਹ ਬਹੁਤ ਦੇਰ ਤੱਕ ਐਕਚੁਅਲ ਪੋਲੀਟੀਕਲ ਜਿਹੜਾ ਉਹਨਾਂ ਦਾ ਫਾਲੋਆਊਟ ਹੋਊਗਾ ਉਸ ਤਰ੍ਹਾਂ ਦਾ ਹੋਊਗਾ। ਜੇ 1984 ਵਰਗੀ ਏਡੀ ਵੱਡੀ ਘਟਨਾ ਨੂੰ ਲੋਕ ਜਿਹੜਾ ਹੈ ਦਰਕਿਨਾਰ ਕਰਕੇ ਪੋਲੀਟੀਕਲ ਆਪਣਾ ਬਿਹੇਵੀਅਰ ਸ਼ੋਅ ਕਰ ਸਕਦੇ ਆ, ਤੇ ਉਹਦੇ ਮੁਕਾਬਲੇ ਦੇ ਵਿੱਚ ਮੈਂ ਮਾਫੀ ਚਾਹੁੰਦਾ, ਕਿਸੇ ਦੀ ਭਾਵਨਾ ਨਹੀਂ ਹਰਟ ਕਰਨੀ ਚਾਹੁੰਦਾ, ਉਸਦੇ ਮਾਮਲੇ ਦੇ ਵਿੱਚ ਇਹ ਮਾਮਲਾ ਉਹਦੇ ਕੰਪੈਰੇਟਿਵਲੀ ਇਹ ਮਸਲਾ ਛੋਟਾ ਹੈਗਾ। ਸੋ ਇਸ ਕਰਕੇ ਜਿਹੜੇ ਰੀਅਲ ਇਸ਼ੂਜ਼ ਹੈ, ਜਦ ਤੱਕ ਤੁਸੀਂ ਅਸੀਂ ਉਹਨਾਂ ਨੂੰ ਵਾਰ ਵਾਰ ਉਸ ਪਾਸੇ ਨਹੀਂ ਲਿਆਉਂਦੇ, ਇਹ ਲੋਕ ਭੱਜਣਗੇ, ਪੋਲੀਟੀਕਲ ਲੋਕ ਉਸ ਤੋਂ ਭੱਜਣਾ ਚਾਹੁੰਦੇ ਆ।
सो उधर जब तक नहीं लियावांगे तो फोकस नहीं बनूगा। इस इमोशनल इशू के उत्ते ही असीं घूमी जावांगे और लोगों नूं भी जिहड़ा है क्योंकि मीडिया ही लोगों नूं बेसिक इनफॉर्मेशन पहुंचाउंदा है ते ओह भी जिहड़ा है परेशान होणगे कि साडी गल कौन करूगा। सो इह तां मसला जिहड़ा है बिल्कुल इस तरह का मसला है और सानूं इहनूं उस पासे लियाउणा पऊगा, खुद उस रिस्पोर्ट नूं उत्थे सेंटर स्टेज ते लियाउणा पएगा। ठीक है बटुआ साहब, प्रगट सिंह खरा नूं जिहड़ी फोन कॉल वाली उन्होंने गल कही है, अकाली दल निखेधी करदा है कि उन्हां नूं धमकी मिली है? ਇਹ 'ਚ ਕੋਈ ਡਰਾਵਾ ਨਹੀਂ ਗਿਆ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਇੱਕ ਪੋਲੀਟੀਕਲ ਸੈਕਟਰੀ ਉੱਠ ਕੇ ਆਣ ਕੇ ਧਮਕੀ ਦੇਵੇ ਫੋਨ 'ਤੇ ਕਿ ਤਗੜਾ ਹੋ ਜਾ, ਹੁਣ ਤੈਨੂੰ ਠੋਕਣਾ ਹੀ, ਤੇਰੀਆਂ ਫਾਈਲਾਂ ਖੁੱਲ ਗਈਆਂ ਜਾਂ ਸੁਧਰ ਜਾ, ਅਤੇ ਇਸ ਤੋਂ ਮੰਦਭਾਗੀ ਕਿਹੜੀ ਗੱਲ ਹੋ ਸਕਦੀ ਹੈ ਲੋਕਤੰਤਰ ਦੇ ਵਿੱਚ? ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਸਰਦਾਰ ਪ੍ਰਗਟ ਸਿੰਘ ਹੋਰਾਂ 'ਤੇ ਇਹ ਇਤਰਾਜ਼ ਹੈ ਕਿ ਜੇ ਉਹਨਾਂ ਨੂੰ ਕਿਸੇ ਇੱਕ ਤਰ੍ਹਾਂ ਦੇ ਅਧਿਕਾਰੀ ਕਹਿ ਸਕਦੇ ਹਾਂ, ਪੋਲੀਟੀਕਲ ਸੈਕਟਰੀ ਜਿਹੜੇ ਨੇ OSD ਨੇ, ਕਿ ਜੇ ਉਹਨਾਂ ਨੇ ਉਹਨਾਂ ਨੂੰ ਧਮਕੀ ਦਿੱਤੀ ਆ ਇਸ ਰੂਪ 'ਚ ਦਿੱਤੀ ਹੈ ਜਿਹੜੀ ਕਿ ਗਲਤ ਹੈ, ਇੱਕ ਤਰ੍ਹਾਂ ਦਾ ਕ੍ਰਾਈਮ ਕੀਤਾ ਗਿਆ, ਇੱਕ ਤਰ੍ਹਾਂ ਦਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਫਿਰ ਸਰਦਾਰ ਪ੍ਰਗਟ ਸਿੰਘ ਹੋਰਾਂ ਨੂੰ FIR ਦਰਜ ਕਰਾਉਣੀ ਚਾਹੀਦੀ ਹੈ? ਫਿਰ FIR ਕਿਉਂ ਨਹੀਂ ਦਰਜ ਕਰਾਉਂਦੇ? FIR ਦਰਜ ਕਰਾਉਣ, ਕਾਰਵਾਈ ਹੋਵੇ, ਆਪੇ ਪਤਾ ਲੱਗ ਜੇ। ਤੇ ਔਰ ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਜੋ ਮਹਿਸੂਸ ਕੀਤਾ ਸਰਦਾਰ ਸੰਦੀਪ ਸਿੰਘ ਸੰਧੂ ਇਹਦੇ ਉੱਤੇ ਕੋਈ ਰਿਐਕਸ਼ਨ ਚੱਲ ਰਿਹਾ ਸੀ, ਮੈਂ ਫੋਨ ਉੱਤੇ ਸੀ ਕਿ ਸਰਦਾਰ ਸੰਦੀਪ ਸਿੰਘ ਸੰਧੂ ਫੋਨ ਉੱਤੇ ਸੀ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ, ਤੇ ਬੜੇ ਘੁਟਵੇਂ ਜਿਹੇ ਸ਼ਬਦਾਂ 'ਚ ਬੋਲਦੇ ਸੀ, ਸ਼ਾਇਦ ਉਹਨਾਂ ਨੂੰ ਪਤਾ ਆ ਕਿ ਸ਼ਾਇਦ ਮੇਰੀ ਕਾਲ ਰਿਕਾਰਡਿੰਗ ਨਾ ਹੋਈ ਹੋਵੇ, ਤੇ ਕਾਲ ਰਿਕਾਰਡਿੰਗ ਨਾ ਹੋਈ ਹੋਵੇ ਕਿਸੇ ਤਰ੍ਹਾਂ ਦਾ ਕੋਈ ਹੋਰ ਚਾਂਦਰਾ ਚੜ ਜੇ, ਬੜੇ ਦੱਬੇ ਜੇ ਸੁਰਾਂ 'ਚ ਜੀ ਨਹੀਂ ਮੈਂ ਇਹਦੇ ਗੱਲ ਤੇ ਕੀਤੀ ਆ, ਸ਼ਾਇਦ ਇਸ ਤਰ੍ਹਾਂ ਦੀ ਨਹੀਂ ਕੀਤੀ, ਇਹ ਕੋਈ ਸਪਸ਼ਟੀਕਰਨ ਨਹੀਂ। ਔਰ ਦੂਸਰੀ ਗੱਲ ਜਿਹੜੀ ਮੈਂ ਇੱਕ KP ਗੱਲ ਕਰਨਾ ਚਾਹੁੰਦਾ, ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੇ ਬੜੇ ਆਪਦੇ ਜਜ਼ਬਾਤ ਸਾਂਝੇ ਕੀਤੇ ਨੇ, ਬੜੀ ਇਮਾਨਦਾਰੀ ਦਾ ਠੱਪਾ ਲਾ ਕੇ ਇਹ ਚੱਲਦੇ ਨੇ। ਮੇਰਾ ਇੱਕ ਸਵਾਲ ਹੈ ਕਿ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸਮੁੱਚੀ ਦੁਨੀਆ ਦੇ NRI ਵੀਰਾਂ ਨੇ ਔਰ ਪੰਜਾਬੀਆਂ ਨੇ, ਜਿਹੜਾ ਕਿ ਦਾਅਵਾ ਕੀਤਾ ਜਾਂਦਾ ਕਿ ਲਗਭਗ 400 ਕਰੋੜ ਰੁਪਇਆ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ, ਉਹ ਕਿੱਥੇ ਹੈ? ਕੋਈ ਉਹਦਾ ਹਿਸਾਬ ਕਿਤਾਬ ਦੇ ਦਿਓ। ਔਰ ਪੰਜਾਬ ਦੀਆਂ ਉਹਨਾਂ ਧੀਆਂ ਭੈਣਾਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਇਸ਼ਾਵਾਂ ਰੱਖ ਕੇ ਰਾਜਨੀਤੀ ਦੇ ਵਿੱਚ ਆਈਆਂ ਸੀਗੀਆਂ, ਪ੍ਰਗਟ ਸਿੰਘ ਦੀ ਇਮਾਨਦਾਰੀ ਤੇ ਤੁਹਾਨੂੰ ਸ਼ੱਕ ਤਾਂ ਨਹੀਂ ਹੈਗਾ? ਕੋਈ ਤੁਹਾਡੇ ਸਾਥੀ ਰਹੇ ਪੁਰਾਣੇ? ਉਹ ਨਹੀਂ ਨਹੀਂ ਦੇਖੋ, ਇਮਾਨਦਾਰੀ ਦਾ ਛੱਜਾ ਕੌਣ ਬੰਨੀ ਫਿਰਦਾ, ਕੌਣ ਨਹੀਂ ਬੰਨੀ ਫਿਰਦਾ, ਮੈਨੂੰ ਇਹਦੇ ਨਾਲ ਕੋਈ ਲੈਣ ਦੇਣ ਨਹੀਂ। ਹਾਂ, ਸਰਦਾਰ ਪ੍ਰਗਟ ਸਿੰਘ ਹੋਰਾਂ ਨੂੰ ਗੰਦੀ ਰਾਜਨੀਤੀ ਦੇ ਕਾਰਨ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਉਹਦੀ ਨਿੰਦਾ ਕਰਦੇ ਆ, ਜੇ ਉਹਨਾਂ ਨੇ ਕੋਈ ਕਸੂਰ ਕੀਤਾ, ਕੋਈ ਗੁਨਾਹ ਕੀਤਾ ਹੈ, ਗੁਨਾਹੀ ਕੀਤੀ ਹੈ, ਤੇ ਸਰਕਾਰ ਦਾ ਹੱਕ ਬਣਦਾ ਹੈ ਜਾਂਚ ਕਰਾਉਣਾ। ਪਰ ਜਿਸ ਤਰ੍ਹਾਂ ਦੀਆਂ ਧਮਕੀਆਂ ਜੀਆਂ, ਡਰਾ ਲਓ, ਧਮਕਾ ਲਓ, ਜਿਸ ਤਰ੍ਹਾਂ ਚਰਨਜੀਤ ਚੰਨੀ ਦਾ ਜਿਹੜਾ ਮੀਟੂ ਵਾਲਾ ਸੀਗਾ, 3 ਸਾਲ ਪਹਿਲਾਂ ਨਿਕਲਿਆ ਸੀਗਾ ਤੇ 3 ਸਾਲ ਦੱਬਿਆ ਰਿਹਾ ਆ, ਤੇ ਅੱਜ ਜਦੋਂ ਭੌਂ ਕੇ ਲੋੜ ਪਈ ਹੈ ਤੇ ਮੀਟੂ ਵਾਲਾ ਵੀ ਕੱਢ ਲਿਆ, ਤੇ ਬੀਬੀ ਮਹਿਲਾ ਕਮਿਸ਼ਨ ਵਾਲੀ ਚੇਅਰਮੈਨ ਵੀ ਬੜੀ ਬੁੜਕ ਬੁੜਕ ਬੋਲਦੀ ਹੈ, ਤੇ ਇਹ ਜਿਹੜਾ ਆਪਦੇ ਫਾਇਦੇ ਵਾਸਤੇ ਜਾਂ ਆਪਦੀ ਰਾਜਨੀਤੀ ਬਚਾਉਣ ਵਾਸਤੇ ਜਾਂ ਆਪਣੀ ਕੁਰਸੀ ਬਚਾਉਣ ਦੀ ਖਾਤਰ ਜੇ ਤੁਸੀਂ ਅਜਿਹਾ ਕਰੋਗੇ ਤੇ ਉਹਦੀ ਕੋਈ ਵੀ ਸਪੋਰਟ ਨਹੀਂ ਕਰੂਗਾ, ਭਾਵੇਂ ਕਿੱਡਾ ਮਰਜ਼ੀ ਵਿਰੋਧੀ ਹੋ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਹੋਵਾਂਗੇ। ਕੈਪਟਨ ਫੋਨ ਕਾਲ ਤੇ ਸਵਾਲ, ਬਹੁਤ ਸਾਰੇ ਸਵਾਲ ਹੈ ਤੇ ਸਵਾਲ ਆਖਰੀ ਹਿੱਸੇ ਵਿੱਚ ਕਰਾਂਗੇ ਜ਼ਰੂਰ, ਕਿਉਂਕਿ ਸਵਾਲ ਪੰਜਾਬ ਦਾ ਜਿਹਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ, ਪੰਜਾਬ ਦੇ ਉੱਤੇ 2.5 ਲੱਖ ਕਰੋੜ ਤੋਂ ਵੱਧ ਦਾ ਖਰਚਾ, ਉਸ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ, ਬੇਰੁਜ਼ਗਾਰੀ ਵੱਧਦੀ ਪਈ, ਉਸ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ, ਹੋਰ ਬੜੇ ਮੁੱਦੇ ਹੈਗੇ ਆ, ਬੇਰੁਜ਼ਗਾਰੀ ਪੱਤਾ ਦੇਣਾ ਸੀ ਉਹ ਵੀ ਮੁੱਦਾ ਹੈਗਾ, ਕਿਸਾਨਾਂ ਦੇ ਕਰਜ਼ੇ ਮਾਫ਼ ਕਰਨੇ ਸੀ ਉਹ ਵੀ ਮੁੱਦਾ ਹੈਗਾ, ਕਿਸਾਨਾਂ ਨੂੰ ਤਾਂ ਅਸੀਂ ਵਸਾ ਦਿੱਤਾ, 6 ਮਹੀਨੇ ਉਹਨਾਂ ਦੇ ਸੰਘਰਸ਼ ਵਾਲੇ ਪੂਰੇ ਹੋਣ ਵਾਲੇ ਆ, ਦਿੱਲੀ ਬਾਰਡਰ 'ਤੇ ਪਹਿਲਾਂ ਪੰਜਾਬ 'ਚ ਬੈਠੇ ਰਹੇ ਆ, ਉਹਨਾਂ ਦੀ ਗੱਲ ਕਿਉਂ ਨਹੀਂ ਕਰ ਰਹੇ ਅਸੀਂ? ਵਾਪਸ ਆ ਰਿਹਾ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ ਕਿ ਪੰਜਾਬ 'ਚ ਕਾਂਗਰਸ ਹਾਈਕਮਾਨ ਦੀ ਫੋਨ ਕਾਲ ਦਾ ਕਿੰਨਾ ਅਸਰ ਹੁੰਦਾ? ਬਲੀਵਾਲ ਜੀ, ਕੈਪਟਨ ਅਮਰਿੰਦਰ ਸਿੰਘ ਆਪਣਿਆਂ ਵਿੱਚ ਹਾਈਕਮਾਨ ਮੰਨੇ ਜਾਂਦੇ ਆ, ਤੁਸੀਂ ਕਾਂਗਰਸ ਦੇ ਇੰਨੇ ਪੁਰਾਣੇ ਵਰਕਰ ਹੋ, ਰਾਹੁਲ ਗਾਂਧੀ ਹਰਾਂ ਨਾਲ ਤੁਸੀਂ ਮਿਲਦੇ ਹੋ, ਹੋਰ ਬੜੇ ਲੀਡਰਾਂ ਨਾਲ ਮਿਲਦੇ ਹੋ, ਕੈਪਟਨ ਅਮਰਿੰਦਰ ਸਿੰਘ ਧਮਕੀਆਂ ਜਾਂ ਇਹਨਾਂ ਦੀ ਜਿਹੜੀ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਵਿਰੋਧੀਆਂ ਵੱਲੋਂ, ਉਹਨੂੰ ਮੰਨਦੇ ਆ ਜਾਂ ਇਗਨੋਰ ਕਰਦੇ ਇਹਨਾਂ ਚੀਜ਼ਾਂ ਨੂੰ? ਦੇਖੋ, ਗੱਲ ਦੱਸਾਂ ਕੀ ਹੈ, ਮੈਂ ਕਹਿ ਚੁੱਕਿਆ ਕਿ ਕੱਲ੍ਹ ਜਾਖੜ ਸਾਹਿਬ ਨੇ ਬੜਾ ਕਲੀਅਰ ਕਰਤਾ ਇਹਦੀ ਕੋਈ ਫੋਨ ਕਾਲ ਦਾ, ਬਾਕੀ ਚੀਜ਼ਾਂ ਦਾ ਕਲੈਰਟੀ ਹੋ ਚੁੱਕੀ ਆ, ਕੋਈ ਐਸੀ ਵਿਜੀਲੈਂਸ ਜਾਂਚ ਜਾਂ ਹੋਰ ਚੀਜ਼ਾਂ ਕੁਝ ਨਹੀਂ ਹੋ ਰਹੀਆਂ, ਕਈ ਵਾਰ ਫੋਨ ਹੈਕਿੰਗ ਵੀ ਹੋ ਜਾਂਦੀ ਹੈ, ਉਹਦੀ ਵੀ ਜਾਂਚ ਦੀ ਗੱਲ ਕਹੀ ਹੈ, ਸੋ ਗੱਲਾਂ ਇੱਥੇ ਨੇ। ਹੁਣੇ ਵਲਟੋਹਾ ਸਾਹਿਬ ਨੇ ਇੱਕ ਗੱਲ ਆਖੀ, ਕਹਿੰਦੇ ਜੇ ਉਹ 6 ਦੋਸ਼ੀ ਜਿਹੜੇ ਫੜੇ ਆ ਉਹ ਜਲਦ ਰਿਹਾਅ ਹੋ ਜਾਣੇ ਆ, ਕਿ ਉਹ ਦੋਸ਼ੀ ਹੈ ਨਹੀਂ ਗੇ ਵਲਟੋਹਾ ਸਾਹਿਬ, ਜਾਂ
अकाली दल उन्होंने वकील तैयार करके बैठा है कि उन्होंने पता कि यह देशों तो बहर हो जाने। रुपिंदर जसविंदर इन्होंने इतने मैंने याद है कि सुखबीर सिंह बादल कहते थे असी बेअदबिया के दोषी फड़ ले मैं नाड़ा साहब मठा देखने चलिया, वो गल् ने गल यह है कि अज की गल है। हूँ मेरे भरा कह रहे थे कि फ्रेंडली मैच चल रहा है, फ्रेंडली मैच तो मेरे हिसाब न केजरीवाल तो मजीठिए दे विच होया सी जो माफ़ी मंग के गए ने, क्यों मंगी सी? पहला नशे का तस्कर हो गया सी, उस तों बाद उहदे नाल माफ़ीनामा दे सुलह भी हो गई ते किसान अंदोलन दे विच होजूगा काहे टेंशन लै रहे हो, महीने दो महीनों दे विच बहुत कुछ होने वाला दिखूगा लोगों के सामने कौन कौन दोषी ने। तो अज ये भी दस दिन जनरल डायर की आप गल करते होंगे जलियांवाले बाग की गल करते हैं ते ओ जलियांवाले बाग नालों घट मंजर सी जो कोटकपुरा दे उपर अटैक होया उस वेले बलेवाजी दे सारा जवाब दित्ते सर। पंजाब दे तुसी होर मुद्दे ते भी आ गए हो जिहड़े मुद्दे ते बहुत सियासत कीती है, जिहड़ी ओह रिपोर्ट तैयार होई सी सारे ड्रग दे मामले सर कित्थे पई आ? मैं कहा जल्द निकलन वाली है केपी जी, कोई ना आगे आगे देखो होता सामने होगा सारा कुछ कि जो जो हो रहा वा जिहड़ियां जिहड़ियां जांचां ने एस आई टी भी काम कर रही है, वह लिफाफे जिहड़े बंद पे जल्द खुलण वाले ने। इसे करके अकाली दल थोड़ा तरलो मच्छी होया होया ते सुखबीर बादल दो तीन दिन पहला एक स्टेटमेंट भी दिंदे आ कि सबूत लियाओ दसो, सब तो वड्डा सबूत तक सुखबीर सिंह बादल आप है जिन्हें फोन किया, सुमेर सैनी नूं फोन किया, 157 कॉलों का रिकॉर्ड है होया ना, आप मनो आप दी गलतियां कि हाँ साडे राज दे विच ए चीजां होईयां ते असी दोषी हां, ठीक ठीक है, ताई जाके जोड़े चढ़े गए सी अमृतसर दे विच 4-4.5 साल तो सर यही कही जांदे दोषी है दोषी है, वो खुलेआम तुहानूं चैलेंज करी जांदे आ वी दोषियां तां कर दो अंदर। मैं क्या कोई ना जी जल्द इच्छावां पूरियां होणगीआं, फरीदकोट जेल दे दर्शन होणगे जल्द। पोगल साहब हुण वी मैं जिहड़े इशू ते कंसंट्रेट करन दी कोशिश कर रहा हां, इन्होंने ड्रग वाला इशू आप ही गल की है, उस ड्रग वाले इशू तो भी कहते इंतजार करो, ये 6 महीने ज 8 महीने आ जड़े सर बहुत क्रूशल है पंजाब की सियासत के लिए भी तो पंजाब के लोगों के लिए कि 6-8 महीने सर पंजाब का हल हो जूगा सर? नहीं बिल्कुल नहीं होएगा। हाँ। क्योंकि जे हल करने की कोशिश होंगी ये जड़े मामले है कोई नवे नहीं है पुराने है, इन्हों के उत्ते लगातार कंसिस्टेंटली काम किया जा सकता सी, इन्हां इनक्वायरीज़ नूं वधाया जा सकता सीगा, इह डेलीबरेटली जिहड़े हैगे इन्हां नूं रोक के हुण तक रख्या गया ताकि इन्हां नूं पोलिटिकली एनकैश किया जा सके। इह जिहड़ी हैगी है मैं किसी पोलिटिकल पार्टी नूं दोष नहीं दे रहा, यह साडा पोलिटिकल कल्चर पार्ट बन चुका, अकाली दल भी इस तरह ही करदा रहा हैगा, और जिहड़े हैगे मामले लटकाए जांदे आ मामलियां नूं इस तरीके नाल प्रेजेंट किया जाता कि उहदा पोलिटिकल फायदा उठाया जा सके। सारी चीज़ जिहड़ी है वह जिहड़ी उस इलीट पॉलिटिक्स ते आके रुक जाती है, उहदे विच जिहड़े साडे लोक है और लोगों के जिहड़े असली मुद्दे है वो रुल जाते हैं। सो ये नशे वाले मुद्दे के उत्ते भी तुसी देखोगे ऑलरेडी तुसी तुहानू पता है हाईकोर्ट के बंद लिफाफे के कितनी देर का जिहड़ी सिद्धार्थ चट्टोपाध्याय ने दी हुई है रिपोर्ट वो पई है, मानयोग हाईकोर्ट इस जवाब देगा लोगों को कि साल डेढ़ तो उपर हो गया तो बंद लिफाफा क्यों नहीं खुल रहा? आफ्टरऑल एक ऑफिसर ने कोई रिपोर्ट दी है थोड़े कहन के उत्ते उन्होंने इनकुआरी की, उस रिपोर्ट में तुसी जिहड़ा है जनतक क्यों नहीं करते? यह सारा कुछ जिहड़ा है यह शो करता है कि किस तरीके नाल जिहड़ा है इलीट पॉलिटिक्स जिहड़ी हैगी है साडी राजनीति साडी जिहड़ी जिहड़ी डेमोक्रेटिक या जिहड़ी पब्लिक पॉलिसी वाली पॉलिटिक्स होनी चाहिए उसनूं किदां खा रही है और किस तरीके नाल जिहड़ा है पॉपुलर एजेंडा जिहड़ा है लोगों का एजेंडा जिहड़ा है वह दूर हुंदा चला जा रहा है, और इस चीज़ का जिहड़ा असर जिहड़ा है आने वाले इलैक्शन दे देखण नूं मिलेगा कि लोग जिहड़ा है किस तरीके नाल वापस उन्होंने चीज़ों के उत्ते इन्हां नूं मजबूर करनगे कि वह फोकस लियाउण कि साडी सर्वाइवल दे जिहड़े इशूज ने जिन्हां वास्ते तुहानूं चुणिया जांदा जिन्हां वास्ते तुहानूं बिठाया जांदा उन्हां दी गल कीती जावे, और इस चीज़ का इंपैक्ट जिहड़ा है इस जे इलैक्शन दे विच नहीं मिलता तो हालात होर खराब होणगे। सो मैनू नहीं लगता जिहड़ी तुसीं मैनूं बेसिक सवाल पुछिया सीगा कि की 6-8 महीने दे विच जिहड़ा नशियां दा मुद्दा जां कोई होर मुद्दा उहदे बारे कुछ होएगा, थोड़ा बहुत जिहड़ा हैगा फ्लैश पॉइंट्स लैंदे जाणगे पोलिटिकल माहौल नूं जिहड़ा है उह गर्म करने वास्ते, लेकिन किसी भी लॉजिकल कंक्लूजन ते पहुंचदा मैनूं इह नहीं लगदा। ठीक है गुरप्रीत सिंह जी, सर एक आखिरी सवाल तुहाडे तों लैणा सर, एक मिनट है तुहाडे कोले। गुरप्रीत सिंह जी, पंजाब की आवाम के बहुत सारे सवाल है, तुसीं कहिंदे सी असीं सियासत बदलन आए हैं असीं नवीं तरह की सियासत लैके आवांगे, गुरप्रीत सिंह जी तुहानूं स्पेस लगती भी है पंजाब विच स्पेस हैगी है उस सियासत बदलने वाली गल है जिहड़ी तुहाडी उसका जिहड़ा दावा है उसनूं पुख्ता कर सको तुसीं? देखो इस गल दा केबी सिंह जी पिंडां दे विच तुसीं निकलो शहरां दे विच निकलो लोकी आपदे आप नूं यतीम महसूस कर रहे हैं कि सानूं कोरोना च कोई साथ लैण वाला नहीं, पिंडां दे विच जाके नशियां बारे पुछो तां लोकी कहिंदे ਜੱਜ ਵੀ ਵਿਕੇ ਹੁਣ ਵੀ ਵਿਕ ਰਹੇ ਆ, ਭ੍ਰਿਸ਼ਟਾਚਾਰ ਦੀ ਗੱਲ ਕਰੋ ਤਾਂ ਉਹ ਕਹਿੰਦੇ ਆ ਥਾਣੇ ਤਹਿਸੀਲ 'ਚ ਅੱਗੇ ਵੀ ਭ੍ਰਿਸ਼ਟਾਚਾਰ ਸੀ ਹੁਣ ਵੀ ਹੈਗੀ ਆ,
ਤੇ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਲੋਕਾਂ ਨੇ ਇਸ ਇਸ਼ੂ ਨੂੰ ਲੈ ਕੇ ਆਪਣੇ ਆਪ ਮੁਹਾਰੇ ਵੋਟਾਂ ਪਾਉਣੀਆਂ ਥਰਡ ਫਰੰਟ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਹੈ ਐਂਡ ਆਪਣੇ ਆਪ ਹੀ ਸਾਰਾ ਕੁਛ ਸਾਫ਼ ਹੋ ਜਾਣਾ ਕਾਂਗਰਸ ਕੇ ਪੀ ਸਾਹਿਬ ਇਕੱਠੇ ਹੋ ਕੇ ਬਿੱਟੂ ਸਾਹਿਬ ਸੁਖਬੀਰ ਜੀ ਨੂੰ ਜਿਤਾਉਣਗੇ, ਅਮਰਿੰਦਰ ਸਿੰਘ ਜੀ ਉਹਨਾਂ ਨੂੰ ਜਿਤਾਉਣਗੇ, ਆਪਣਾ ਬਾਦਲ ਸਾਹਿਬ ਨੂੰ। ਇਹ ਫਿਕਸ ਮੈਚ ਨਹੀਂ ਸੀ ਤਾਂ ਹੋਰ ਕੀ ਸੀ? ਉਲਟ ਪੁਲਟ ਕੀਤਾ ਸਰ। ਜੇ ਫਿਕਸ ਮੈਚ ਤੁਹਾਨੂੰ ਅੱਜ ਵੀ ਲੱਗਦਾ ਸਰ, ਤੁਸੀਂ ਆਪਦਾ ਇੱਕ ਕੈਂਡੀਡੇਟ ਖੜਾ ਕਰੋ ਨਾ ਮੈਦਾਨ ਚ ਲੈ ਕੇ ਉਹਨੂੰ, ਕਿ ਤੁਹਾਨੂੰ ਡਰ ਲੱਗਦਾ ਪਾਰਟੀ ਨਾਲ ਟੁੱਟ ਜੇ। ਜਾਊਗਾ ਕੌਣ ਇਹਨਾਂ ਦੇ ਬੰਦੇ ਦਾ ਜਿਹੜੇ ਇਲੈਕਸ਼ਨ ਲੜ ਕੇ ਗਏ, ਉਹ ਪਿੰਡਾਂ ਚ ਲੱਭੇ ਨੀ ਹੈਗੇ ਕਿੱਥੇ ਆ, ਤੇ ਅੱਜ ਇਹ ਬਾਕੀ ਗੱਲਾਂ ਕਰਦੇ ਆ। ਸਾਰੇ ਲੋਕ ਆ ਜਿਹੜੇ ਪੰਜਾਬ ਦੇ, ਇਹ ਕਹਿ ਰਿਹਾ ਕਿ ਅਕਾਲੀ ਦਲ ਇਸ ਪੂਰੇ ਮਾਮਲੇ ਦੇ ਵਿੱਚ ਆਪਦੇ ਆਪ ਨੂੰ ਸੰਤੁਸ਼ਟ ਮਹਿਸੂਸ ਕਰ ਰਿਹਾ ਕਿ ਚੰਗਾ ਹੋ ਗਿਆ, ਕਾਂਗਰਸ 'ਚ ਲੜਾਈ ਪੈ ਗਈ, ਸਾਡੇ ਗਲੋਂ ਇਹ ਮੁੱਦਾ ਜਿਹੜਾ ਲੱਥਿਆ। ਸਾਡੇ ਤੇ ਵਾਰ ਵਾਰ ਲੋਕ ਸਵਾਲ ਕਰਦੇ ਸੀ, ਲੋਕਾਂ ਨੇ ਸਵਾਲ ਪੁੱਛਣੇ ਬੰਦ ਕਰਤੇ, ਹੁਣ ਕਾਂਗਰਸ ਨੇ ਪੁੱਛੇ ਜਾਂਦੇ ਆ। ਬਟਵਾ ਸਾਹਿਬ ਦੇਖੋ, ਕੇਪੀ ਜੀ ਦੇਖੋ, ਜਿਹੜਾ ਤੁਸੀਂ ਗੱਲ ਕਰ ਰਹੇ ਜੇ ਨਾ, ਕੋਈ ਅਜੇ ਇਹੋ ਜਿਹੀ ਗੱਲ ਹੈ, ਜਦੋਂ ਆਪ ਸੱਚੇ ਹੋਈਏ ਨਾ, ਤੇ ਫਿਰ ਜੱਗੋਂ ਵੀ ਸੱਚੇ ਹੋਈਦਾ, ਫਿਰ ਉਹਦੀ ਦਰਗਾਹ 'ਚ ਵੀ ਸੱਚੇ ਹੋਈਦਾ। ਪਰ ਗੱਲ ਇਹ ਸੀ, ਇੱਕ ਪਰਸੈਪਸ਼ਨ ਬਣਾ ਦਿੱਤੀ ਗਈ, ਇੱਕ ਧੂੰਆਂਧਾਰ ਪ੍ਰਚਾਰ ਕਰ ਦਿੱਤਾ ਗਿਆ ਜਿਹਦਾ ਲੋਕ ਸ਼ਿਕਾਰ ਵੀ ਹੋਏ। ਪਰ 2017 ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਬਾਅਦ ਔਰ ਸਾਡੇ ਵੱਲੋਂ ਹਿੱਕ ਠੋਕ ਕੇ ਇਹ ਕਹਿਣ ਤੇ ਕਿ ਜੇ ਸਾਡੇ ਵਿਰੁੱਧ ਕਿਸੇ ਕੋਲ ਕੋਈ ਸਬੂਤ ਆ ਤਾਂ ਲਿਆਓ ਤੇ ਫੜ ਕੇ ਅੰਦਰ ਦਿਓ, ਤੇ ਲੋਕੀ ਸਮਝ ਗਏ। ਜਦੋਂ ਅਸੀਂ ਇੱਥੋਂ ਤੱਕ ਕਹਿਤਾ ਕਿ ਜਿਹਨੇ ਬੇਅਦਬੀ ਕੀਤੀ ਆ, ਜਿਹਨੇ ਕਰਵਾਈ ਆ, ਜਾਂ ਜਿਹੜਾ ਇਹਦੇ ਤੇ ਗੰਦੀ ਸਿਆਸਤ ਕਰਦਾ, ਉਹਦਾ ਕੱਖ ਨਾ ਰਹੇ। ਔਰ ਜਿਹੜੇ ਵੀ ਲੋਕ ਇਹਨਾਂ ਮੰਦਭਾਗੀਆਂ ਘਟਨਾਵਾਂ ਨਾਲ ਕਿਸੇ ਵੀ ਰੂਪ 'ਚ ਜੁੜੇ ਆ, ਉਹਨਾਂ ਦਾ ਕੱਖ ਨਾ ਰਹੇ, ਜਾਂ ਜਿਨ੍ਹਾਂ ਨੇ ਇਹਦੇ ਵਿੱਚ ਸ਼ਾਮਿਲ ਕਿਸੇ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦਾ ਵੀ ਕੱਖ ਨਾ ਰਹੇ, ਤੇ ਲੋਕ ਸਮਝ ਗਏ। ਤੇ ਕਾਂਗਰਸੀ ਕਿਉਂ ਨੀ ਕਹਿੰਦੇ? ਕੈਪਟਨ ਅਮਰਿੰਦਰ ਸਿੰਘ ਕਿਉਂ ਨੀ ਕਹਿੰਦਾ? ਭਗਵੰਤ ਮਾਨ ਕਿਉਂ ਨੀ ਕਹਿੰਦਾ? ਸੁਖਪਾਲ ਖਹਿਰਾ ਕਿਉਂ ਨੀ ਕਹਿੰਦਾ? ਨਵਜੋਤ ਸਿੱਧੂ ਕਿਉਂ ਨੀ ਕਹਿੰਦਾ? ਸੁਖੀ ਰੰਧਾਵਾ ਕਿਉਂ ਨੀ ਕਹਿੰਦਾ ਕਿ ਜਿਹੜੇ ਗੰਦੀ ਸਿਆਸਤ ਕਰਦੇ ਉਹਨਾਂ ਦਾ ਕੱਖ ਨਾ ਰਹੇ? ਇਸ ਕਰਕੇ ਕਿਉਂਕਿ ਉਹ ਗੰਦੀ ਸਿਆਸਤ ਕਰਨੀ ਹੈ ਤੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਲੋਕ ਸਮਝ ਗਏ ਨੇ। ਤੇ ਇਸੇ ਕਰਕੇ ਇੱਕ ਇੱਕ ਹਲਕੇ ਦੇ ਕੱਟ ਦੇ ਵਿੱਚ 40-40, 50-50 ਹਜ਼ਾਰ ਲੋਕ ਰੈਲੀਆਂ ਦੇ ਵਿੱਚ ਆਉਂਦੇ ਸੀਗੇ, ਭਾਵੇਂ ਕਰੋਨਾ ਕਰਕੇ ਸਾਨੂੰ ਰੋਕ ਲੱਗ ਗਈ। ਇਸ ਕਰਕੇ ਜਿਹੜਾ ਆ ਲੋਕ ਭੌਂ ਕੇ ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਯਾਦ ਕਰਨ ਲੱਗ ਪਏ। ਹੁਣ ਮੈਂ ਬੇਨਤੀ ਕਰਦਾ, ਨਸ਼ੇ ਦੇ ਉੱਤੇ ਬੜੀ ਸਿਆਸਤ ਕੀਤੀ ਗਈ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ, ਤੇ ਮੈਂ ਬਲੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ ਕਿ ਕਦੀ ਸੁਣਿਆ ਸੀ ਕਿ ਨਸ਼ਾ ਮੰਡੀਆਂ 'ਚ ਵਿਕਦਾ ਹੋਵੇ, ਦਾਣਾ ਮੰਡੀਆਂ 'ਚ, ਉਹ ਵੀ ਟਰੱਕਾਂ 'ਚ? ਆ ਟਰੱਕਾਂ 'ਚ ਆਇਆ ਜਿਹੜਾ ਜਗਰਾਉਂ ਆਇਆ, ਟਰੱਕ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਦੇ ਨਾਲ, ਔਰ ਦਾਣਾ ਮੰਡੀ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ, ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਹੈ? ਫਿਰ ਟਰੱਕ ਜਿਹੜਾ ਉਹ ਹਵਾਈ ਜਹਾਜ਼ ਤਾਂ ਹੈ ਨੀ, ਉਹ ਟਰੱਕ ਉੱਥੋਂ ਨਿਕਲ ਗਿਆ, ਕੋਈ ਇਹ ਤਾਂ ਹੈ ਨੀ ਕਿ ਉੱਡ ਗਿਆ ਪਾਕਿਸਤਾਨ ਦੇ ਨਾਲ ਹੀ ਬਾਰਡਰ ਸੀਗਾ, ਪਾਕਿਸਤਾਨ 'ਚ ਵੜ ਗਿਆ, ਕਿਸੇ ਨੇ ਫੜਨ ਦੀ ਕੋਸ਼ਿਸ਼ ਕੀਤੀ? ਇਸ ਕਰਕੇ ਜਿਹੜੀਆਂ ਗੱਲਾਂ ਨੇ ਇਹ ਲੋਕ ਫੇਲ ਹੋ ਚੁੱਕੇ ਨੇ, ਨਾ ਇਹਨਾਂ ਦਾ ਸਰਕਾਰ ਧਿਆਨ, ਸਰਕਾਰ ਚਲਾਉਣ ਵਾਲੇ ਪਾਸੇ ਧਿਆਨ ਪਹਿਲੋਂ ਸੀ, ਪਹਿਲੋਂ ਵੀ ਲੁੱਟਣ ਵਾਲੇ ਪਾਸੇ ਸੀ, ਪਹਿਲੋਂ ਵੀ ਇਹ ਮਾਈਨਿੰਗ ਕਰਨ ਵਾਲੇ ਪਾਸੇ ਸੀਗਾ, ਹੋਰ ਧੰਦੇ ਕਰਨ ਵਾਲੇ ਪਾਸੇ ਸੀਗਾ, ਔਰ ਨਵਜੋਤ ਸਿੰਘ ਸਿੱਧੂ ਬਾਰੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ, ਨਵਜੋਤ ਸਿੰਘ ਸਿੱਧੂ ਇਮਾਨਦਾਰੀ ਦੇ ਲਾਈ ਫਿਰਦੇ ਆ ਨਾ, ਤੇ ਤੁਸੀਂ ਮਹੀਨੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਕੱਲੇ ਦੀ ਜਾਂਚ ਕਰਾ ਲਓ। ਬਲੀਵਾਲ ਜੀ, ਜਿਹੜੇ ਇਲਜ਼ਾਮ ਤੁਸੀਂ ਉਹਨਾਂ ਤੇ ਲਾਉਂਦੇ ਨਾ 2017 ਵਿੱਚ, 2022 ਦੇ ਨੇੜੇ ਆਉਂਦੇ ਸਾਰੇ ਤੁਹਾਡੇ ਤੇ ਮੜਤੇ ਉਹਨਾਂ ਨੇ।
देखो गल नहीं मैं यही कह रहा कि कहते गंदी सियासत करते हैं किसी जिन्हें कराई या होर कुछ किया कख ना रहे एक गुरु साहब कख का रहन की गल दसदा जी 2017 च सरकार चली गई उदू बाद अकाली दल एक हुंदा सी उहदे तीन हिस्से हो गए उदू बाद सीटा भी चार घुंडिया सी दो रह गई उदू बाद एक अचार चटनी वाला महकमा भी सी कैबिनेट का वह भी चलिया गया तो बचिया की वलटोहा साहब एवें दो तीन एम एल ए होर छड़ के चले गए थोड़े दिनों होर कुछ भी हो जाना वै सो अ गल ना करिए यही परमात्मा की डांग होंगी जी पैंती है। दूजी गल इन्हें नशे की गल की नशे के समगलर अंदर भी किए पिछले दिन भी एक इन्ह का बहुत सच्चा सुचा आगू है लगा साहब वह मुंडा भी फड़िया गया वह की करता सी जग जहर ने ये गल् ठीक नहीं है आने वाले दिनों बाकी जगह ने उपर कार्रवाई होगी मजिठी तो लाते थे नहीं लगा भी फड़िया गया लगा कि सबका मंत्री का मुंडा ही है कोई होर थोड़ा छोटा मोटा थोड़ा जो मजिठी वाली गल आऊगी मजिठिया भी आजू अभी थोड़ा माफी मंगी आ केजरीवाल वांगू इन्हों की पार्टी ने मंगी आई कार्रवाई करा आने वाले दिनों होगी। ठीक है बहुत धनबाद बलीवाल जी ता बटुआ साहब बहुत धनबाद गुरप्रीत सिंह बुगीपुरा जी बहुत धनबाद तो प्रोफेसर पी एस भोगल ता बहुत धनबाद। कैप्टन अमरिंदर सिंह विरुद्ध जिहड़ा काफिला तैयार हो रहा कि उस काफले दे विच इन्ना दम हैगा कि कैप्टन अमरिंदर सिंह नूं चैलेंज कर सकन इस सारे सवाल करते क्योंकि कैप्टन अमरिंदर सिंह दे बारे मन्या जांदा है कि हाई कमान दा चैलेंज भी महसूस नहीं होण दिंदे गे। कैप्टन अमरिंदर सिंह इस तों पहलां भी कई बार इस सारे चक्कर विचों बाहर निकले आ पर इस सारे सवाल तुहाडे अगे पए आ सियासत पर साडा सवाल रोज़ इक्को हुंदा पंजाब इस सारे चक्कर विचों बाहर किवें निकलेगा पंजाब दे जो हालात है पानी जवानी खेती किसानी उस सारे मुद्दियां ते असी क्यों नहीं बोलते पे सवाल यही है इन्हां दी रोज़ दी लड़ाई असी तुहानूं दिखा रहे हैं पर उस दे विचाले साडा फोकस पंजाब है जिहड़ा गल पंजाब दी करूगा सिर्फ लिख के नहीं किवें जित्तेगा पंजाब जिहड़ा गल पंजाब दी करूगा असी उहदी गल करांगे। बहुत धन्यवाद।